ਦੋਸਤੋ ਅਸੀਂ ਅੱਜ ਖੜੇ ਹਾਂ ਸਰੀ ਆਰਟ ਗੈਲਰੀ ਦੇ ਵਿੱਚ ਸਰੀ ਆਰਟ ਸੈਂਟਰ ਦੇ ਵਿੱਚ ਅੰਦਰ ਇੱਕ ਗੈਲਰੀ ਆ ਬੀਅਰ ਕ੍ਰੀਕ ਪਾਰਕ ਦੇ ਵਿੱਚ। ਇੱਥੇ ਅਸੀਂ ਅੱਜ ਇੱਕ ਐਗਜ਼ੀਬਿਸ਼ਨ ਦੇਖਣ ਆਏ ਹਾਂ, ਇੱਕ ਪ੍ਰਦਰਸ਼ਨੀ ਦੇਖਣ ਆਏ ਹਾਂ। ਇਹ ਪ੍ਰਦਰਸ਼ਨੀ ਪੰਜਾਬ ਬਾਰੇ ਆ। ਕੀਥ ਵੈਲਸ ਕਿਊਰੇਟਰ ਨੇ ਇੱਥੇ, ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤੀ ਹੈ ਪ੍ਰਦਰਸ਼ਨੀ। ਰਾਜੇਸ਼ ਵੋਰਾ ਫੋਟੋਗ੍ਰਾਫਰ ਨੇ, ਮੁੰਬਈ ਦੇ ਵਿੱਚ ਰਹਿੰਦੇ ਨੇ, ਮੁੰਬਈ ਬੇਸ ਨੇ। ਮਾਮਲਾ ਕੀ ਆ, ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਪਾਣੀ ਦੀਆਂ ਟੰਕੀਆਂ ਦੇ ਉੱਤੇ ਇਹ ਪ੍ਰਦਰਸ਼ਨੀ ਲੱਗੀ ਆ। ਵਾਟਰ ਟੈਂਕ ਅਸੀਂ ਸਾਰੇ ਜਾਣਦੇ ਹਾਂ, ਪੰਜਾਬ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੇ ਘਰਾਂ ਦੇ ਉੱਤੇ ਇਹ ਲੱਗੇ ਆ। ਉਹਨਾਂ ਦੀਆਂ ਸ਼ੇਪਸ, ਉਹਨਾਂ ਦੇ ਆਕਾਰ, ਇਹ ਸਾਰਾ ਕੁਛ ਵੱਖਰਾ ਵੱਖਰਾ ਹੈ। ਔਰ ਉਹ ਸਾਰੀਆਂ ਨੂੰ ਇਹਨਾਂ ਨੇ, ਕੀਥ ਵੈਲਸ ਹੋਰਾਂ ਨੇ, ਰਾਜੇਸ਼ ਵੋਰਾ ਹੋਰਾਂ ਨੇ ਪੰਜਾਬ ਦੇ ਵਿੱਚ ਜਾ ਕੇ ਉਹਨਾਂ ਪਾਣੀ ਦੀਆਂ ਟੈਂਕੀਆਂ ਦੀਆਂ ਫੋਟੋ ਲਈਆਂ ਅਤੇ ਉਹਨਾਂ ਨੂੰ ਸਰੀ ਦੀ ਆਰਟ ਗੈਲਰੀ ਦੇ ਵਿੱਚ ਉਹਨਾਂ ਦੀ ਇੱਕ ਪ੍ਰਦਰਸ਼ਨੀ ਲਾਈ ਆ, ਜਿਹੜੀ ਇਸ ਵੇਲੇ ਇੱਥੇ ਚੱਲ ਰਹੀ ਹੈ ਅਤੇ 29 ਮਈ ਤੱਕ ਇੱਥੇ ਚੱਲਣੀ ਆ। ਅਸੀਂ ਤੁਹਾਨੂੰ ਇਹ ਸਾਰੀ ਪ੍ਰਦਰਸ਼ਨੀ ਦਿਖਾਉਂਦੇ ਹਾਂ। ਔਰ ਪੰਜਾਬ ਦੇ ਦੁਆਬੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੰਜਾਬ ਸਾਡੇ ਕੋਲ, ਪੰਜਾਬ ਤੇ ਦੇ 3 ਰੀਜਨ, ਮਾਝਾ, ਮਾਲਵਾ, ਦੁਆਬਾ। ਅਤੇ ਦੁਆਬੇ ਦੇ ਵਿੱਚ ਜਿਹੜੇ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਨਵਾਂਸ਼ਹਿਰ ਡਿਸਟ੍ਰਿਕਟ, ਇਹਨਾਂ ਦੇ ਵਿੱਚ ਜਿਹੜੇ ਪਿੰਡ ਲਿਖੇ ਆ ਇਹਨਾਂ ਨੇ, ਇਹ ਇਹਨਾਂ ਪਿੰਡਾਂ ਦੇ ਵਿੱਚ ਗਏ ਨੇ। ਜਿਵੇਂ ਇਹਨਾਂ ਡਾਂਸੀਵਾਲ ਦੇ ਵਿੱਚ ਗਏ ਨੇ, ਹੁਸ਼ਿਆਰਪੁਰ ਦੱਤੇ ਗਏ ਨੇ, ਗੁੱਜਰਪੁਰ 'ਚ ਗਏ ਨੇ, ਕੋਟ ਫਤੂਹੀ ਗਏ ਨੇ, ਕੋਟਲੀ, ਮਾਲਪੁਰ। ਕਪੂਰਥਲੇ ਦੇ ਵਿੱਚ ਇਹ ਭਾਣੋ ਕੀ ਗਏ ਨੇ, ਚਾਚੋ ਕੀ ਗਏ ਨੇ, ਚਹੇੜੂ, ਖੰਗੂੜਾ, ਕੋਟਲਾ, ਜਿੰਨੇ ਪਿੰਡ ਲਿਖੇ ਨੇ, ਪਲਾਹੀ ਗਏ ਨੇ, ਫਗਵਾੜੇ ਗਏ ਨੇ। ਜਲੰਧਰ ਦੇ ਵਿੱਚ ਇਹ ਅਠੌਲੇ, ਅਤੋਵਾਲ, ਬੋਪਾਰਾਏ, ਚੱਕ ਖੁਰਦ, ਦਸਾਂਝ ਕਲਾਂ, ਗੜੀ ਮਹਾਂ ਸਿੰਘ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇਹ ਜਾ ਕੇ ਆਏ ਨੇ। ਅਤੇ ਧੁਲਿੱਤਾ, ਫਿਰ ਇਸੇ ਤਰ੍ਹਾਂ ਹੀ ਬੜਾ ਪਿੰਡ ਗਏ ਨੇ। ਇਹ ਨਵਾਂ ਸ਼ਹਿਰ ਦੇ ਵਿੱਚ ਬੰਗੇ ਗਏ ਨੇ, ਬੜਵੇ ਗਏ ਨੇ, ਚੱਕ ਗੁਰੂ ਗਏ ਨੇ, ਝਿੰਗੜਾਂ ਗਏ ਨੇ, ਚੱਕ ਦਾਨੇ ਗਏ ਨੇ, ਕੁਲਥਮ ਗਏ ਨੇ। ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਨੇ, ਹੁਣ ਅਸੀਂ ਤੁਹਾਨੂੰ ਪਾਣੀ ਦੀਆਂ ਟੈਂਕੀਆਂ ਦਿਖਾਉਂਦੇ ਜਿਹੜੀਆਂ ਇੱਥੇ ਫੋਟੋ ਲੱਗੀਆਂ ਆ। ਸਾਡੇ ਨਾਲ ਨੇ ਕੀਥ ਵੈਲਸ, ਜਿਨ੍ਹਾਂ ਨੇ ਇਹ ਪ੍ਰਦਰਸ਼ਨੀ ਲਾਈ ਆ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨਾਲ ਨਾਲ ਉਹਨਾਂ ਕੋਲੋਂ ਵੀ ਜਾਣਕਾਰੀ ਲੈਂਦੇ ਹਾਂ। So, Keith, what was the reason behind organizing this different kind of the exhibition? Well, there's a few reasons. One is I traveled through the Punjab in 2006, and I came across an Air India airplane on top of a house, and I had no idea what it was. But it stayed in the back of my mind. And some years later, I was speaking with a curator in New Delhi, and the discussion of the water tanks came up. And she mentioned that there was a photographer based in Mumbai who had been documenting these really interesting sculptures, and what I learned were water tanks. And so I contacted him, and we traveled together in 2019 and went to 40 villages. And there the idea of doing an exhibition in Surrey came up. And he was quite amazed because everybody seemed to know Surrey in the Punjab. So Surrey Art Gallery was the natural place to bring this exhibition. 2 reasons for bringing it. One was to really celebrate the Punjab community that's here, and for the Punjab community to see the Punjab here in Surrey visually through the photographs, and also for non-Punjabis who really know nothing about these. And should know something about them. So for me, it was really a sharing of culture and a learning experience for non-Punjabis. So we'll keep talking and while looking at these pictures. So ਇਹਨਾਂ ਨੇ ਦੋਸਤੋ ਜਿਹੜੀ ਗੱਲਬਾਤ ਦੱਸੀ ਆ ਵੀ ਇਹ ਪੰਜਾਬ ਦੇ ਵਿੱਚ ਗਏ ਸੀ 2006 ਦੇ ਵਿੱਚ। 2006 'ਚ ਪੰਜਾਬ 'ਚ ਜਾਂਦੇ ਆ, ਉੱਥੇ ਜਾ ਕੇ ਇਹ ਇੱਕ ਏਅਰ ਕੈਨੇਡਾ ਦਾ ਜਹਾਜ਼ ਬਣਿਆ ਦੇਖਦੇ ਆ, ਉਹਦੇ ਉੱਤੇ, ਘਰ ਦੇ ਉੱਤੇ। ਇਹਨਾਂ ਨੂੰ ਕਿਉਰਿਓਸਿਟੀ ਹੁੰਦੀ ਵੀ ਹੈ ਕੀ ਆ। ਇੱਥੇ ਵੀ ਮੈਂ ਦੱਸ ਦਿੰਦਾ, ਕੀਥ ਵੈਲਸ ਕਿਊਰੇਟਰ ਨੇ। ਕਿਊਰੇਟਰ ਦਾ ਮਤਲਬ ਇਹ ਆ ਕਿ ਇਹਨਾਂ ਨੇ ਇੱਕ ਆਈਡੀਆ ਡਿਵੈਲਪ ਕਰਨਾ ਹੁੰਦਾ, ਇੱਕ ਵਿਚਾਰ ਇਹਨਾਂ ਦੇ ਮਨ 'ਚ ਆਉਣਾ ਹੁੰਦਾ। ਉਸ ਆਈਡੀਏ ਦੇ ਉੱਤੇ ਬੇਸਡ ਇਹਨਾਂ ਨੇ ਫਿਰ ਐਗਜ਼ੀਬਿਸ਼ਨ ਲਾਉਣੀ ਹੁੰਦੀ, ਪ੍ਰਦਰਸ਼ਨੀ ਲਾਉਣੀ ਹੁੰਦੀ। ਉਹ ਕੋਈ ਵੀ ਹੋ ਸਕਦਾ। ਅਤੇ ਜਦੋਂ ਇਹ 2006 ਦੇ ਵਿੱਚ ਪੰਜਾਬ ਜਾਂਦੇ ਆ ਤਾਂ ਇਹਨਾਂ ਦੇ ਮਨ ਦੇ ਵਿੱਚ ਫਿਰ ਉਦੋਂ ਹੀ ਇਹ ਗੱਲਬਾਤ ਆਉਂਦੀ ਆ ਕਿ ਕਿਉਂ ਨਾ ਇਹ ਸਾਰੀਆਂ ਚੀਜ਼ਾਂ ਨੂੰ, ਇਹ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਨੇ, ਇਹਨਾਂ ਨੂੰ ਪਹਿਲਾਂ ਤਾਂ ਪੰਜਾਬੀਆਂ ਨੂੰ ਦਿਖਾਇਆ ਜਾਵੇ ਜਿਹੜੇ ਬਾਹਰ ਆ, ਫਿਰ ਜਿਹੜੇ ਪੰਜਾਬੀ ਨਹੀਂ ਆ ਉਹਨਾਂ ਨੂੰ ਦਿਖਾਇਆ ਜਾਵੇ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਇਸ ਪੱਖ ਬਾਰੇ ਪਤਾ ਹੀ ਨਹੀਂ ਆ। ਅਤੇ ਫਿਰ ਇਹ ਰਾਜੇਸ਼ ਵੋਰਾ ਬਾਰੇ ਇਹਨਾਂ ਨੂੰ ਪਤਾ ਲੱਗਦਾ, ਜਿਹੜੇ ਮੁੰਬਈ ਦੇ ਵਿੱਚ ਰਹਿੰਦੇ ਆ। ਰਾਜੇਸ਼ ਵੋਰਾ ਨੇ ਪੰਜਾਬ ਦਾ 150 ਪਿੰਡ ਵਿਜ਼ਿਟ ਕੀਤਾ। ਉਹ ਸਾਰੇ ਪਿੰਡ ਵਿਜ਼ਿਟ ਕਰਨ ਤੋਂ ਬਾਅਦ ਇਹ 2019 ਦੇ ਵਿੱਚ ਜਦੋਂ ਕਰੋਨਾ ਵਾਇਰਸ ਆਇਆ, ਇਹਦੇ ਤੋਂ ਪਹਿਲਾਂ ਇਕੱਠੇ ਪੰਜਾਬ ਗਏ ਆ।
ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਕੇ ਕੀਥ ਨੇ ਤੇ ਇਹਨਾਂ ਦੇ ਨਾਲ ਰਜੇਸ਼ ਵੋਰਾ ਨੇ ਇਹ ਫੋਟੋ ਜਿਹੜੀਆਂ ਲਈਆਂ। Well, we wanted to have some information for visitors who might not know, for example, these sculptures and how they work. So these two images here are of early sculptures that are functioning as water tanks. So a well is driven into the underground, quite deep at this point. It could be 150 meters. The water is electrically pumped up to the water tank on top of the house, where it can serve as a reservoir for 2 or 3 days. And then there's another pipe that goes down. And having the sculpture and the water tank on top of the house creates a better pressure situation for the functions within the house. ਓਕੇ ਵੀਲ ਮੂਵ ਟੂ ਦਾ ਅਦਰ ਪਿਕਚਰ। ਸੋ ਇਹਨਾਂ ਨੇ ਜਿਹੜੀ ਗੱਲਬਾਤ ਦੱਸੀ ਹੈ ਵੀ ਇਹ ਜਿਹੜੀ ਪਹਿਲੀ ਤਸਵੀਰ ਸੀਗੀ ਇਹਦੇ ਵਿੱਚ ਇਹਨਾਂ ਨੇ ਅਸਲ 'ਚ ਹੁਣ ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਆ ਕਿ ਪਹਿਲਾਂ ਥੱਲੇ ਬੋਰ ਕਰਦੇ ਹਾਂ, ਬੋਰ ਕਰਕੇ ਪਾਣੀ ਨੂੰ ਉੱਤੇ ਲੈ ਕੇ ਜਾਂਦੇ ਹਾਂ, ਫਿਰ ਉਹਨੂੰ ਘਰ ਦੇ ਸਿਖਰ ਦੇ ਉੱਤੇ ਲਿਜਾ ਕੇ ਟੈਂਕ ਦੇ ਵਿੱਚ ਪਾ ਦਿੱਤਾ ਜਾਂਦਾ ਤਾਂ ਕਿ ਉਹਦਾ ਪ੍ਰੈਸ਼ਰ ਚੰਗਾ ਬਣ ਸਕੇ। ਜਿਹੜੇ ਹੁਣ ਪੰਜਾਬੀ ਨਹੀਂ ਆ ਉਹਨਾਂ ਨੂੰ ਇਹ ਸਿਸਟਮ ਦਾ ਨਹੀਂ ਪਤਾ, ਸੋ ਉਹਨਾਂ ਨੂੰ ਸਮਝਾਉਣ ਦੇ ਲਈ ਇਹਨਾਂ ਨੇ ਪਹਿਲੀ ਤਸਵੀਰ ਇੱਥੋਂ ਸ਼ੁਰੂ ਕਰਦੇ ਆ ਵੀ ਪਤਾ ਲੱਗ ਜੇ ਵਾਟਰ ਟੈਂਕ ਦਾ ਕਨਸੈਪਟ ਕੀ ਆ। ਹੁਣ ਇੱਕ ਚਾਚੋ ਕੀ ਪਿੰਡ ਦੀ ਤਸਵੀਰ ਆ ਜਿਹੜਾ ਟੈਂਕ ਬਣਿਆ ਆ, ਇਹ ਹਾਈਵੇ ਦੇ ਉੱਤੇ ਫਗਵਾੜੇ ਦੇ ਨੇੜੇ ਜਿਹੜਾ ਹੈਗਾ ਉੱਥੇ ਪਿੰਡ ਆ। ਇਹ 1970 ਦੇ ਵਿੱਚ ਪਹਿਲਾ ਜਿਹੜਾ ਪਿੰਡ ਦਾ ਪਹਿਲਾ ਮਜ਼ਬੂਤ ਸੀਮੈਂਟ ਵਾਲਾ ਘਰ ਸੀ। ਸੋ ਇਹਦੇ ਬਾਰੇ ਆਪਾਂ ਇਹਨਾਂ ਕੋਲੋਂ ਪੁੱਛਦੇ ਹਾਂ। ਸੋ ਕੀਥ, ਹਾਊ ਵਾਜ਼ ਯੂਰ ਐਕਸਪੀਰੀਅੰਸ ਅਬਾਊਟ ਦਿਸ ਅਰਲੀ ਟੈਂਕ ਇਨ ਚਾਚੋਕੀ ਵਿਲੇਜ? Well, we were going down the National Highway 44, and we noticed this tank, and it was quite interesting, and we tried to actually contact the people one day, and they weren't home. We went back another day and knocked on the door, and they let us in. And we discovered this one was actually made in 1970, which is very early for the water tanks. Most of them really increased during the 1990s and the early 2000s. But this was a civic contractor engineer in the village. And so this is the first water tank that we found. It was also the first cement house that was 4 stories high. Most of the traditional houses are 1-story courtyard houses with a gate in the front. So this was really important for us to find this particular water tank and house. ਸੋ ਦੋਸਤੋ, ਇਹ ਚਾਚੋਕੀ ਪਿੰਡ ਜਿਹੜਾ ਗਰਾਇਆਂ ਤੋਂ ਫਗਵਾੜੇ ਨੂੰ ਜਾਂਦੇ ਆ ਤੁਸੀਂ, ਸੱਜੇ ਹੱਥ ਫਗਵਾੜੇ ਤੋਂ 3 ਕਿਲੋਮੀਟਰ ਪਹਿਲਾਂ ਆਉਂਦਾ। ਕਹਿੰਦੇ ਸੀ ਉੱਥੇ ਜਾਂਦੇ ਸੀ। 1970 ਦੇ ਵਿੱਚ ਸੀਮੈਂਟ ਨਾਲ 4 ਮੰਜ਼ਲਾ ਘਰ ਜਿਹਦੇ ਉੱਤੇ ਵਾਟਰ ਟੈਂਕ ਬਣਿਆ ਸੀ। ਸੱਚਮੁੱਚ ਦਾ ਟੈਂਕ ਆ ਸੁਕਾਈਆਂ ਤਲਾਈਆਂ ਰਜਾਈਆਂ ਇਹ ਸਾਰਾ ਕੁਛ ਵੀ, ਕਿਉਂਕਿ ਰਜੇਸ਼ ਵੋਰਾ ਇੱਕ ਬਹੁਤ ਵੱਡੇ ਫੋਟੋਗ੍ਰਾਫਰ ਨੇ, ਉਹ ਐਵੇਂ ਕਿਸੇ ਗੱਲ ਨੂੰ ਨਹੀਂ ਫੜਦੇ। ਪੰਜਾਬ ਦਾ ਕਲਚਰ ਜੋ ਕੁਛ ਇਸ ਵੇਲੇ ਹੈਗਾ ਉਹਨੂੰ ਉਹਨਾਂ ਨੇ ਪੇਸ਼ ਕੀਤਾ। ਸੋ ਅਸੀਂ ਅਗਲੀ ਤਸਵੀਰ ਵੱਲ ਮੂਵ ਕਰ ਰਹੇ ਹਾਂ। ਸੋ ਇਹ ਵੀ ਤਸਵੀਰ ਸਾਨੂੰ ਕੁਛ ਕਹਿ ਰਹੀ ਆ। So, Keith, we are seeing different kind of water tanks in this picture. Yeah, this photograph really illustrates the different moments of the water tank evolution. And the Maruti car here, which is on top of the washroom, which is the 1-story, you can see the 1-story house here with the gate. And in the background, you got this, I would say it's probably a 4-story house with the airplane on top. So that would have probably been built in the early 2000s. And then you've got this blue water tank, which is the commercial one that you can just, everybody can buy. And it's not a sculpture and it's not especially commissioned. But this photograph really shows these 3 different stages of the water tank evolution. ਸੋ ਦੋਸਤੋ, ਇਹ ਕਹਿੰਦੇ ਵੀ ਵਾਟਰ ਟੈਂਕ ਐਵੋਲੂਸ਼ਨ ਕਿੱਦਾਂ ਹੋਇਆ, ਉਹਦਾ ਵਿਕਾਸ ਕਿੱਦਾਂ ਹੋਇਆ, ਉਹਨੂੰ ਦੱਸਦੇ ਵੀ ਇੱਕ ਸਧਾਰਨ ਨਾਲ ਵੀ ਸਰ ਸਕਦਾ ਆ। ਮਰੂਤੀ ਜਿਹੜੀ ਆ ਇਹ ਬਹੁਤ ਫੇਮਸ ਹੋਈ ਸੀ ਪਾਣੀ ਦੀਆਂ ਟੈਂਕੀਆਂ ਦੇ ਵਿੱਚ, ਅਤੇ ਫਿਰ ਜਿਹੜਾ 4 ਮੰਜ਼ਲਾ ਘਰ ਤੇ ਉਹਦੇ ਸਿਰੇ ਦੇ ਉੱਤੇ ਜਹਾਜ਼ ਦੇ ਨਾਲ ਪੰਜਾਬੀ ਸੱਭਿਆਚਾਰ ਦੀ ਜਿਹੜੀ ਬਹੁਤ ਨੇੜਤਾ ਆ, ਇਹਨੂੰ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇਸੇ ਤਰ੍ਹਾਂ ਸਾਡੇ ਕੋਲ ਅਗਲੀਆਂ ਤਸਵੀਰ ਦੇ ਵਿੱਚ ਬੁਲਟ ਮੋਟਰਸਾਈਕਲ ਅਤੇ ਹੋਰ ਬੜਾ ਕੁਛ ਇੱਥੇ ਹੈਗਾ। ਇਹ ਹੁਣ ਜਿਹੜੀਆਂ ਵੱਖ-ਵੱਖ ਤਸਵੀਰਾਂ ਸੀ, ਸੋ ਫੁੱਟਬਾਲਾਂ, ਬਾਜ਼ ਦੀਆਂ ਸ਼ਕਲਾਂ, ਉਹਦੇ ਨਾਲ ਫੌਜੀ ਟੈਂਕ, ਹਵਾਈ ਜਹਾਜ਼, ਇਹ ਸਾਰਾ ਕੁਛ ਇੱਥੇ ਦਿਖਾਇਆ ਗਿਆ। ਇਹ ਵੀ ਰਜੇਸ਼ ਵੋਰਾ ਹੋਰੀ ਪਿਕਚਰ ਲਈ ਆ। ਇਹਦੇ ਨਾਲ ਅਸੀਂ ਅੱਗੇ ਮੂਵ ਕਰਦੇ ਹਾਂ। ਇਹ ਉਹ ਥਾਵਾਂ ਨੇ ਜਿੱਥੇ ਇਹ ਬਣਦੇ ਆ, ਮਤਲਬ ਇਹ ਪਾਣੀ ਦੀਆਂ ਟੈਂਕੀਆਂ ਜਿੱਥੇ ਬਣਦੀਆਂ ਆ। ਇਹ ਜਿਹੜੀ ਤਸਵੀਰ ਹੈਗੀ ਆ, ਇਹ ਫੋਟੋਆਂ ਕੀਥ ਵੈਲਸ ਨੇ ਲਈਆਂ ਆ, ਅਤੇ ਇਹ ਜੰਡਿਆਲਾ ਮੰਜਕੀ ਨਕੋਦਰ ਦੇ ਨੇੜੇ ਜਲੰਧਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਪਿੰਡ, ਉੱਥੇ ਦੀਆਂ ਇਹ ਤਸਵੀਰਾਂ ਨੇ। ਸੋ ਕੀਥ, ਯੂ ਟੁਕ ਥੀਸ ਪਿਕਚਰਸ?
I took some of these pictures. Rajesh took some of them, but we visited, I would say, 4 different artists when we were there. And so these are just examples of where they work. This artist here, he's got an indoor studio, as you can see here, and he's displayed the different sculptures that he does. Some of the artists work in the outside, and this one shows these kind of basic structure from a rebar, and then mesh goes on top of it, and then a cement finish, and then they get painted. So this panel really shows kind of the different stages of how these are made, and that there are specific artists. There's probably 25 or 30 different artists in the Doaba region alone who are producing these sculptures. ਸੋ ਦੋਸਤੋ ਇਹ ਉਹ ਮੈਂ ਫਿਰ ਕਹਿੰਦਾ ਜਿਹੜੇ ਲੋਕ ਪੰਜਾਬ ਤੋਂ ਆਏ ਉਹਨਾਂ ਨੂੰ ਤਾਂ ਪਤਾ ਹੈ ਕਿੱਥੇ ਬਣਦੀਆਂ ਇਹ ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਉਹਨਾਂ ਨੂੰ ਦੱਸਣ ਲਈ ਵੀ ਅਸਲ ਦੇ ਵਿੱਚ ਇਹ ਬਣਦੀਆਂ ਕਿੱਥੇ ਹੈ। ਇਹਨਾਂ ਦੇ ਦੱਸਣ ਅਨੁਸਾਰ 25 ਤੋਂ 30 ਆਰਟਿਸਟ ਪੰਜਾਬ ਦੇ ਇਸ ਦੁਆਬਾ ਖੇਤਰ ਦੇ ਵਿੱਚ ਹੈਗੇ ਆ ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਆ। ਇਹ ਇੱਕ ਬਹੁਤ ਪੰਜਾਬ ਦੀ ਮਾਣ ਵਾਲੀ ਗੱਲ ਵੀ ਆ ਕਿ ਉਹਨਾਂ ਨੇ ਇੱਕ ਆਪਣਾ ਕਲਚਰ ਜਿਹੜਾ ਸੱਭਿਆਚਾਰ ਵੱਖਰੀ ਤਰ੍ਹਾਂ ਦਾ ਡਿਵੈਲਪ ਕੀਤਾ। ਸੱਭਿਆਚਾਰ ਹਮੇਸ਼ਾ ਸੱਭਿਅਤਾ ਦੇ ਵਿੱਚੋਂ ਨਿਕਲਦਾ ਅਤੇ ਸੱਭਿਅਤਾ ਸਾਡੀਆਂ ਸਥੂਲ ਚੀਜ਼ਾਂ ਹੁੰਦੀਆਂ ਸਾਡੇ ਆਲੇ ਦੁਆਲੇ। ਸਾਡਾ ਟਰੈਕਟਰ, ਸਾਡੇ ਬਲਦ, ਸਾਡਾ ਮਕਾਨ ਕੱਚਾ ਹੈ ਪੱਕਾ, ਉਹ ਸਿਵਲਾਈਜੇਸ਼ਨ ਹੈ, ਸੱਭਿਅਤਾ ਆ। ਉਹਦੇ ਵਿੱਚੋਂ ਫਿਰ ਜਿਹੜਾ ਰਹਿਣ ਸਹਿਣ ਦਾ ਢੰਗ ਪੈਦਾ ਹੁੰਦਾ ਉਹ ਕਲਚਰ ਬਣਦਾ, ਸੱਭਿਆਚਾਰ ਬਣਦਾ। ਉਹ ਸਿਵਲਾਈਜੇਸ਼ਨ ਜਦੋਂ ਬਦਲੀ ਆ ਤਾਂ ਉਹਦੇ ਵਿੱਚੋਂ ਅਲੱਗ ਤਰ੍ਹਾਂ ਦਾ ਇੱਕ ਸੱਭਿਆਚਾਰ ਸਾਡੇ ਸਾਹਮਣੇ ਆਇਆ। ਇਹ ਸੱਭਿਆਚਾਰ ਆਰਟ ਵੀ ਆ, ਇਹ ਆਰਕੀਟੈਕਟ ਵੀ ਆ, ਇਹ ਉਹਨਾਂ ਦਾ ਰੋਜ਼ਮਰਾ ਦਾ ਜੀਵਨ ਵੀ ਆ। ਆਹ ਗੇਟ ਨੇ ਪੰਜਾਬ ਦੇ ਵਿੱਚ, ਗੇਟ ਬਹੁਤ ਆ ਕੁੱਕੜ ਪਿੰਡ ਦਾ ਗੇਟ ਆ, ਤੁਸੀਂ ਦੇਖ ਸਕਦੇ ਹੋ। ਫਿਰ ਕੁਛ ਇੱਥੇ ਚੀਜ਼ਾਂ ਬਣੀਆਂ ਆ ਉੱਪਰ ਭੂਪੇ ਦਾ ਗੇਟ ਆ। ਇਸੇ ਤਰ੍ਹਾਂ ਹੀ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਇਹ ਜਿਹੜੇ ਵੱਖ-ਵੱਖ ਥਾਵਾਂ ਦੇ ਗੇਟ ਨੇ ਉਹਨਾਂ ਦੇ ਉੱਤੇ ਉਹਨਾਂ ਨੇ ਨਾਂ ਲਿਖਿਆ ਆ, ਜੈ ਭੀਮ, ਜੈ ਭਾਰਤ। ਹਰ ਇੱਕ ਵਿਅਕਤੀ ਨੇ ਆਪਣੀ ਪਛਾਣ ਬਣਾਉਣ ਦੇ ਲਈ ਇਹ ਚੀਜ਼ਾਂ, ਗੇਟਵੇਜ਼, ਇਹ ਮੂਰਤੀਆਂ ਉੱਤੇ ਉਕਰੀਆਂ ਆ, ਸਵਾਗਤੀ ਨਿਸ਼ਾਨ ਉਹਨਾਂ ਦੇ ਉੱਤੇ ਲੱਗੇ ਆ। ਇਸੇ ਤਰ੍ਹਾਂ ਹੀ ਜਿਹੜਾ ਅਗਲੀ ਆਹ ਤਸਵੀਰਾਂ ਨੇ ਇਹ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਪਿੰਡ ਝਿੰਗੜਾਂ ਦੀਆਂ ਨੇ ਔਰ ਲੱਲ ਸਟੂਡੀਓ ਮੁਕੰਦਪੁਰ ਉਹਨਾਂ ਨੇ ਇਹ ਫੋਟੋ ਖਿੱਚੀਆਂ ਨੇ। ਉਹਨਾਂ ਦਾ ਨਾਂ ਵੀ ਇੱਥੇ ਲੱਗਾ ਆ। ਇੱਥੋਂ ਜਾ ਕੇ NRIs ਵਾਪਸ ਉੱਥੇ ਕੀ ਕਰਦੇ ਆ, ਜਿਮ ਬਣਾਉਂਦੇ ਆ। ਇਹ ਅਸਲ ਦੇ ਵਿੱਚ ਇੱਕ ਪਿੰਡ ਨਹੀਂ ਆ, ਇਹ ਪੰਜਾਬੀਆਂ ਦਾ ਪੰਜਾਬ ਦੇ ਨਾਲ ਰਿਸ਼ਤਾ ਆ। ਇੱਕ ਥਾਂ ਤੇ ਜਨਮ ਲੈਂਦੇ ਆ, ਮਾਈਗ੍ਰੇਟ ਹੁੰਦੇ ਆ, ਇੱਥੇ ਪੈਸਾ ਕਮਾਉਂਦੇ ਆ, ਪਰ ਆਪਣੀਆਂ ਜੜ੍ਹਾਂ ਨੂੰ ਫੇਰ ਜਾ ਕੇ ਕਿਸੇ ਨਾ ਕਿਸੇ ਤਰ੍ਹਾਂ ਚਾਹੁੰਦੇ ਆ ਕਿ ਉੱਥੇ ਉਹਨੂੰ ਸਾਰਾ ਕੁਛ ਠੀਕ ਠਾਕ ਕੀਤਾ ਜਾ ਸਕੇ। ਔਰ ਇਹ ਵੀ ਕਲਚਰ ਆ ਜੈ ਰਾਜੇ ਦੀ ਇੱਥੇ ਲਿਖਿਆ। ਜਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਥਾਵਾਂ ਦੇ ਉੱਤੇ ਰਾਜਾ ਵੈਲਡਿੰਗ ਵਰਕਸ, ਇਹ ਉਸ ਇਲਾਕੇ ਦੇ ਵਿੱਚ ਮਜਾਰਾ ਪਿੰਡ ਤੇ ਮਜਾਰੇ ਦੇ ਵਿੱਚ ਰਾਜਾ ਸਾਹਿਬ ਦਾ ਇੱਕ ਜਿਹੜਾ ਸਥਾਨ ਆ ਉਹਨੂੰ ਦੱਸਦੇ ਆ। ਸੋ what was your experience about this village, Keith? Well, I've met someone whose family is from this village who moved to Canada in 1906, and they go back on an annual basis to visit the village, but they also support the village in other ways than building houses and building sculptures. They contribute to hospitals, to services for war veterans. They've got a ladies' gym, a marketplace, a kabaddi team that they sponsor, a war hero who lived in Canada from 1907 to 1915, and then but things like bus shelters. So there's a giving back in many ways with the non-resident Indians who still maintain relationships with their families and with the villages that their families come from. So this is a really long-term generational relationship, and doing this aspect of giving back, I think, was a very important aspect of the exhibition, so that it doesn't get interpreted that people are just showing off their success. ਬਿਲਕੁਲ। ਅਤੇ ਇਹ 1900 ਇਸ ਝਿੰਗੜਾ ਪਿੰਡ ਦਾ ਖਾਸ ਕਰ ਵੈਨਕੂਵਰ ਦੇ ਨਾਲ ਸੰਬੰਧ 1906 ਦਾ ਆ। ਅਤੇ ਤੁਸੀਂ ਇਹ ਅਸਲ ਦੇ ਵਿੱਚ ਇਹਨਾਂ ਤਸਵੀਰਾਂ ਦੇ ਨਾਲ ਇਹ ਆਪਣੇ ਆਪ ਦੇ ਵਿੱਚ ਜਿਹੜਾ ਇਹਦਾ ਨਾ ਨਾਂ ਜਿਹੜਾ ਰੱਖਿਆ ਗਿਆ ਉਹ ਰੋਜ਼ਾਨਾ ਸਮਾਰਕ ਰੱਖਿਆ ਗਿਆ ਇਸ ਐਗਜ਼ੀਬਿਸ਼ਨ ਦਾ, ਐਵਰੀਡੇ ਮੋਨੂਮੈਂਟ। ਇਹ ਹੁਣ ਕੀ ਆ ਇਹਦੇ ਬਾਰੇ ਵੀ ਆਪਾਂ ਕੀਥ ਵੈਲਸ ਕੋਲੋਂ ਜਾਣਦੇ ਹਾਂ। ਸੋ ਕੀਥ, ਦਿਸ ਐਗਜ਼ੀਬਿਸ਼ਨ ਨੇਮਡ Rajesh Vora Everyday Monument. So what is the meaning of everyday monument here?
Well, a monument is generally considered to be a public sculpture that's in a public square honoring a war hero or a politician. Um, but these sculptures on top of these houses are also monuments in that they're commemorative, and most of them tell stories. For example, we've got a kangaroo here with boxing gloves on. Well, that's a story that probably indicates that that family migrated to Australia and have come back and built a house and are letting people know that they've been to Australia. These are based on particular themes or origin, evolution, or Yes, these are based on thematics. And Rajesh Vora is a very well-known architectural photographer in India, but he has his personal projects, and this is probably his most ambitious personal project. And he designed the whole exhibition, and he wanted these clusters, these groupings of images that would show the different thematics of the sculptures that are being created. For example, over here, we've got things related to the kitchen, the pressure cookers. And one story here is my son went to the UK and opened a restaurant, and a successful restaurant. And so they put a pressure cooker on top of the house. let me explain it in Punjabi. So ਦੋਸਤੋ ਇਹ ਜਿਹੜੀ ਤਸਵੀਰ ਆ ਇਹ ਕਹਿੰਦੇ ਇੱਕ ਉਹ ਜਿਹਦੇ ਘਰ ਦੇ ਉੱਤੇ ਪ੍ਰੈਸ਼ਰ ਕੁੱਕਰ ਲੱਗਿਆ ਆ, ਇਹਨਾਂ ਦਾ ਬੇਟਾ ਇੰਗਲੈਂਡ ਦੇ ਵਿੱਚ ਚਲੇ ਗਿਆ ਤੇ ਉਹਨੇ ਉੱਥੇ ਜਾ ਕੇ ਰੈਸਟੋਰੈਂਟ ਖੋਲ੍ਹਿਆ। ਇੰਗਲੈਂਡ ਦੇ ਵਿੱਚ ਰੈਸਟੋਰੈਂਟ ਖੋਲ੍ਹਣ ਤੋਂ ਬਾਅਦ ਉਹ ਆਪਣੇ ਪਿੰਡ ਦੇ ਵਿੱਚ ਵਾਪਸ ਆ ਕੇ ਪ੍ਰੈਸ਼ਰ ਕੁੱਕਰ ਵਾਟਰ ਟੈਂਕ ਜਿਹੜਾ ਆ ਉੱਤੇ ਬਣਾਉਂਦਾ। ਮਤਲਬ ਤੁਹਾਡੇ ਸੁਪਨੇ ਜਿਹੜੇ ਆ ਜਦੋਂ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਆਉਂਦੇ ਹੋ ਉਹ ਪੂਰੇ ਹੁੰਦੇ ਆ, ਤੇ ਉਹਨਾਂ ਸੁਪਨਿਆਂ ਨੂੰ ਤੁਸੀਂ ਵਾਪਸ ਜਾ ਕੇ ਫਿਰ ਉੱਥੇ ਥਾਂ ਦੇ ਉੱਤੇ ਦੇਖਣਾ ਚਾਹੁੰਦੇ ਹੋ। ਆ ਜਿਹੜੀ ਪਹਿਲੀ ਤਸਵੀਰ ਇਹਨਾਂ ਨੇ ਦੱਸੀ ਸੀ ਕੈਂਗਰੂ ਦੀ, ਇਹ ਪਰਿਵਾਰ ਆਸਟ੍ਰੇਲੀਆ ਦੇ ਵਿੱਚ ਆ, ਜਿਹੜੇ ਬਾਕਸਿੰਗ ਗਲਵ ਪਾਏ ਆ, ਇਹ ਪਰਿਵਾਰ ਆਸਟ੍ਰੇਲੀਆ ਦੇ ਵਿੱਚ ਚਲਿਆ ਗਿਆ ਤੇ ਉਹਨਾਂ ਨੇ ਉਹਨੂੰ ਆ ਥੱਲੇ ਬਹੁਤ ਘੱਟ ਤੁਹਾਨੂੰ ਇਹ ਦੇਖਣ ਨੂੰ ਮਿਲੀ ਹੋਊਗੀ ਜਿਹੜੀ ਸਿਲਾਈ ਮਸ਼ੀਨ ਆ, ਇਹਨਾਂ ਦਾ ਸੰਬੰਧ ਇਸ ਕਿੱਤੇ ਦੇ ਨਾਲ ਆ, ਟੇਲਰਿੰਗ ਦੇ ਨਾਲ ਆ। ਉਹਨਾਂ ਨੇ ਇਸ ਚੀਜ਼ ਨੂੰ ਇਸੇ ਤਰ੍ਹਾਂ ਹੀ ਉਧਰ ਟਰੈਕਟਰ ਨੇ, ਬਲਦਾਂ ਦੀਆਂ ਜੋੜੀਆਂ ਨੇ, ਉਹਦੇ ਉੱਤੇ ਜਿਹੜੀ ਗੱਲ ਕੀਥ ਵੈਲਸ ਦੱਸ ਰਿਹਾ ਸਾਨੂੰ ਉਹ ਇਹ ਦੱਸ ਰਿਹਾ ਕਿ ਇਹਨਾਂ ਨੂੰ ਇੱਕ ਥੀਮ ਦੇ ਉੱਤੇ ਬੇਸਡ ਇਹਨਾਂ ਨੇ ਲਾਇਆ ਸੀ। ਤੁਹਾਨੂੰ ਸਾਰੀਆਂ ਹੈ ਐਗਜ਼ੀਬਿਸ਼ਨ ਦੇ ਵਿੱਚ ਦਿਖਾਉਣੀਆਂ। ਇਹਦੇ ਉੱਤੇ ਟਰੈਕਟਰਸ ਤੇ ਉਹ ਕਹਿੰਦੇ ਅਸੀਂ ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਟਰੈਕਟਰ ਸਾਡੇ ਆਇਆ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਟਰੈਕਟਰ ਬਣਾ ਲਿਆ। ਤੇ ਇਹਨੂੰ ਮਤਲਬ ਥੀਮਸ ਦੇ ਉੱਤੇ ਬੇਸਡ ਕਿ ਜਿਹੜਾ ਗਰੁੱਪ ਇੱਕ ਫੋਟੋ ਦਾ ਇਹਦੇ 'ਚ ਤੁਹਾਨੂੰ ਟਰੈਕਟਰ ਹੀ ਦਿਸਣਗੇ, ਅੱਗੇ ਤੁਸੀਂ ਦੇਖੋਗੇ ਉੱਥੇ ਤੁਹਾਨੂੰ ਬਾਜ਼ ਦਿਸਣਗੇ ਜਾਂ ਦੂਜੇ ਪੰਛੀ ਦਿਸਣਗੇ, ਅੱਗੇ ਭਗਤ ਸਿੰਘ, ਉਹਦੇ ਤੋਂ ਅਗਲੇ ਗਰੁੱਪ ਦੇ ਵਿੱਚ ਤੁਸੀਂ ਦੇਖੋਗੇ ਉੱਥੇ ਵੇਟ ਲਿਫਟਰ ਸਾਰੇ ਦਿਸਣਗੇ, ਅੱਗੇ ਦੇਖੋਗੇ ਤੁਹਾਨੂੰ ਕਾਰਾਂ ਦਿਸਣਗੀਆਂ। ਸੋ ਇਹ ਸਾਰਾ ਕੁਛ ਇਹਨਾਂ ਨੇ ਇੱਕ ਥੀਮ ਦੇ ਉੱਤੇ ਬੇਸ ਜਿਹੜਾ ਕੀਤਾ ਆ। Rajesh Vora came to Surrey for this exhibition? Rajesh came to Surrey for the exhibition. He was here for 3 weeks and gave an artist talk, but he had to be here because he designed this whole installation, and it was very particular how he wanted things arranged. And you do see repetition in some of the groupings of images, such as the weightlifters and even the pressure cookers. But what we wanted to illustrate was that there was not just one pressure cooker or one weightlifter, that there are many of these sculptures. There's an abundance of them, but they're also all different. So they've all been individually commissioned. It's not a mass-produced sculpture. They're individual pieces that the artists have created. ਇਹ ਦੋਸਤੋ ਕਮਾਲ ਦੀ ਗੱਲ ਜਿਹੜੀ ਕੀਥ ਵੈਲਸ ਸਾਨੂੰ ਦੱਸ ਰਹੇ ਆ ਕਿ ਇਹ ਹੁਣ ਬਾਜ਼ ਦੇਖ ਰਹੇ ਹੋ ਤੁਸੀਂ, ਇੰਨੇ ਸਾਰੇ ਬਾਜ਼ ਆ ਜਾਂ ਇੰਨੇ ਸਾਰੇ ਘੋੜੇ ਨੇ, ਇਹ ਕਹਿੰਦੇ ਅਸੀਂ ਇਹ ਹੈ ਰੈਪੀਟੀਸ਼ਨ, ਪਰ ਇਹ ਇਸ ਕਰਕੇ ਅਸੀਂ ਦੱਸਣਾ ਲੋਕਾਂ ਨੂੰ ਇਹ ਚਾਹੁੰਦੇ ਆ ਕਿ ਕੋਈ ਇੱਕਾ ਦੁੱਕਾ ਨਹੀਂ ਵੀ ਕਿਸੇ ਇੱਕ ਬੰਦੇ ਨੇ ਬਾਜ਼ ਬਣਾਤਾ ਤਾਂ ਉਹਦੀ ਇਹ ਪੰਜਾਬ ਤੋਂ ਫੋਟੋ ਖਿੱਚ ਕੇ ਲੈ ਆਏ ਤੇ ਇੱਥੇ ਐਗਜ਼ੀਬਿਸ਼ਨ ਲਾ ਦਿੱਤੀ। ਇਹ ਬਹੁਤ ਨੇ। ਔਰ ਦੂਜੀ ਗੱਲ ਇਹਦੀ ਖਾਸ ਇਹ ਆ ਕਿ ਇਹ ਸਾਰੇ ਮਾਸ ਪ੍ਰੋਡਕਸ਼ਨ ਨਹੀਂ ਕੀਤੀ ਗਈ ਵੀ ਇੱਕ ਵਾਰੀ ਸਾਰੇ ਜਿਹੜੇ ਆ ਤੁਸੀਂ 3 ਬਾਜ਼ ਜਾਂ 5 ਦੇਖ ਲਓ। ਇਹਦਾ ਮਤਲਬ ਇਹ ਨਹੀਂ ਹੈ ਕਿ 5 ਦੇ 5 ਬਾਜ਼ ਜਿਹੜੇ ਇਹ ਇੱਕ ਥਾਂ ਤੋਂ ਬਣ ਕੇ ਮਾਸ ਪ੍ਰੋਡਕਸ਼ਨ ਹੋ ਗਈ ਤੇ ਉਹ ਫਿਰ ਸਾਰੇ ਪੰਜਾਬ ਦੇ ਵਿੱਚ ਜਿਹੜੇ ਵੰਡ ਦਿੱਤੇ। ਹਰ ਇੱਕ ਆਰਟਿਸਟ ਨੇ ਵੱਖਰਾ ਬਣਾਇਆ ਔਰ ਆਪਣੇ ਤਰੀਕੇ ਨਾਲ ਬਣਾਇਆ। ਇਹ ਸ਼ਾਇਦ ਡਾਇਵਰਸਿਟੀ ਆ ਜਿਹੜੀ ਲਾਈਫ ਦੇ ਵਿੱਚ ਲਾਈਫ ਲੈ ਕੇ ਆਉਂਦੀ ਆ ਕਿ ਮੋਨੋਟਨਸ ਕੁਛ ਵੀ ਨਹੀਂ ਆ, ਇੱਕੋ ਜਿਹਾ ਨਹੀਂ ਸਾਰਾ ਕੁਛ, ਉਹ ਹੈ ਬਾਜ਼ ਹੀ ਆ ਪਰ ਉਹਨੂੰ ਹਰ ਇੱਕ ਆਰਟਿਸਟ ਨੇ ਵੱਖਰਾ ਬਾਜ਼ ਬਣਾਇਆ। ਇਹ ਇਹਨਾਂ ਨੇ ਇਹਦੇ ਬਾਰੇ ਦੱਸਿਆ ਕਿ ਰਜੇਸ਼ ਵੋਰਾ ਇੱਥੇ ਆਏ ਸੀਗੇ ਇਸ ਐਗਜ਼ੀਬਿਸ਼ਨ ਦੇ ਉੱਤੇ ਬੰਬੇ ਤੋਂ, ਉਹਨਾਂ ਨੇ ਇਹ ਸਾਰਾ ਅਰੇਂਜ ਕੀਤਾ। ਸੋ ਕੀਤ, ਹਾਊ ਵਾਜ਼ ਯੂਰ ਐਕਸਪੀਰੀਅੰਸ ਇਨ ਪੰਜਾਬ? ਡਿਡ ਦੇ know about Canada or Vancouver? Everybody knew Surrey. And the Rajesh Vora, the photographer, was quite surprised. He's like, why does everybody know about Surrey? And we would just he would like point to a Canadian flag on a gas tank on a car.
And he'd ask, why do you have a Canadian flag there? Oh, my sister lives in Surrey. So, I mean, there's this whole relationship between these villages and Surrey. And that's one thing I felt was really important it was important to bring these photographs here, because for the Punjabis, of course, it's very familiar for many of them, but for the non-Punjabis, it's not familiar. And I will say that the people in the villages were very generous, as Rajesh would just knock on their door and say, with all his camera equipment, and say, can we go onto the roof and photograph the sculptures? We were never turned away. We were always welcomed. Chai and biscuits were provided. ਸੋ ਦੋਸਤੋ ਕੀ ਤੇ ਸਾਨੂੰ ਗੱਲ ਦੱਸ ਰਹੇ ਆ ਵੀ ਮੈਂ ਇਹਨਾਂ ਨੂੰ ਇਹ ਪੁੱਛਦਾ ਵੀ ਉੱਥੇ ਜਾਣਦੇ ਆ ਲੋਕ ਕੈਨੇਡਾ ਨੂੰ, ਵੈਨਕੂਵਰ ਨੇ? ਇਹ ਕਹਿੰਦੇ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਹਰ ਬੰਦਾ ਸਰੀ ਨੂੰ ਜਾਣਦਾ। ਤੇ ਇਹ ਰਜੇਸ਼ ਬੁਰਾ ਇਸ ਗੱਲ ਤੋਂ ਬਹੁਤ ਹੈਰਾਨ ਵੀ ਹੋਏ ਵੀ ਸਰੀ ਨਾਲ ਇਹਦਾ ਕੀ ਸੰਬੰਧ ਹੋਇਆ। ਦੂਜਾ ਕਹਿੰਦੇ ਇੱਕ ਜਿਹੜੀ ਕਾਰ ਸੀ ਉਹਦੇ ਟੈਂਕ ਦੇ ਉੱਤੇ ਜਿਹੜਾ ਉਹ ਸੀਗਾ ਗੈਸ ਪਾਉਣ ਵਾਲਾ, ਉਹਦੇ ਉੱਤੇ ਕੈਨੇਡਾ ਦਾ ਫਲੈਗ ਲੱਗਿਆ ਸੀ ਸਟਿੱਕਰ। ਤੇ ਇਹਨੇ ਪੁੱਛਿਆ ਵੀ ਕੈਨੇਡਾ ਦਾ ਫਲੈਗ ਇੱਥੇ ਕੀ ਕਰਦਾ? ਤੇ ਉਹ ਕਹਿੰਦੇ ਵੀ ਇਹ ਮੇਰੀ ਸਿਸਟਰ ਕੈਨੇਡਾ ਦੇ ਵਿੱਚ ਰਹਿੰਦੀ ਆ। ਦੂਜਾ ਕਹਿੰਦੇ ਅਸੀਂ ਜਿਹੜੇ ਘਰ ਦੇ ਵਿੱਚ ਵੀ ਆਪਣੇ ਕੈਮਰਾ ਤੇ ਸਮਾਨ ਲੈ ਕੇ ਗਏ ਆ, ਸਾਨੂੰ ਵਾਪਸ ਕਿਹੜੇ ਨਹੀਂ ਮੋੜਿਆ। ਅਸੀਂ ਜਾ ਕੇ ਪੁੱਛਦੇ ਸੀ ਵੀ ਤੁਹਾਡੀ ਛੱਤ ਦੇ ਉੱਤੇ ਜਾ ਕੇ ਅਸੀਂ ਤਸਵੀਰਾਂ ਲੈ ਲਈਏ। ਉਹ ਕਹਿੰਦੇ ਚਾਹ ਤੇ ਬਿਸਕਟਾਂ ਦੇ ਨਾਲ ਸਾਡੀ ਸੇਵਾ ਹੁੰਦੀ ਸੀ ਤੇ ਸਾਨੂੰ ਕਿਸੇ ਨੇ ਵੀ ਜਿਹੜਾ ਉੱਥੋਂ ਵਾਪਸ ਨਹੀਂ ਮੋੜਿਆ। ਸੋ ਇਹ ਔਰ ਦੂਜੀ ਗੱਲ ਜਿਹੜਾ ਇਹਨਾਂ ਦਾ ਕਮਾਲ ਦਾ ਕੰਮ ਆ ਕੀਥ ਵੈਲਸ ਹੋਰਾਂ ਦਾ, ਕਿ ਇਹ ਪ੍ਰਦਰਸ਼ਨੀ ਸਰੀ ਦੇ ਵਿੱਚ ਲਿਆ ਕੇ ਲਾਈ ਆ। ਸਰੀ ਦਾ ਪੰਜਾਬ ਦੇ ਨਾਲ ਅਸਲ 'ਚ ਸਰੀ ਵੀ ਇੱਕ ਰਿਪਰੈਜ਼ੈਂਟ ਕਰਦਾ ਜਿਹੜੀ ਮਾਈਗ੍ਰੇਟ ਲੋਕ ਬਾਹਰ ਹੋਇਆ। ਇੰਗਲੈਂਡ ਦੀ ਕੋਈ ਥਾਂ ਹੋ ਸਕਦੀ, ਆਸਟ੍ਰੇਲੀਆ ਵੀ ਹੋ ਸਕਦੀ ਆ, ਜਾਂ ਹੋਰ ਕੋਈ ਵੀ ਹੋ ਸਕਦੀ ਆ। ਔਰ ਇੱਥੇ ਆ ਕੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨੀ ਲਾਈ ਆ, ਔਰ ਇਹਦੇ ਵਿੱਚ ਹਰ ਇੱਕ ਬੰਦੇ ਨੂੰ ਜਿਹੜਾ ਵੀ ਪੰਜਾਬ ਜਾਂਦਾ ਆ ਜਾਂ ਨਹੀਂ ਜਾਂਦਾ, ਖਾਸ ਕਰ ਇੱਥੋਂ ਦੇ ਜਿਹੜੇ ਬੱਚੇ ਨੇ ਜਾਂ ਦੂਜੀ ਕਮਿਊਨਿਟੀਜ਼ ਦੇ ਲੋਕ ਨੇ, ਇਹਦਾ ਦਾਇਰਾ ਬਹੁਤ ਵੱਡਾ ਆ। ਉਹਨਾਂ ਨੂੰ ਵੀ ਘੱਟੋ ਘੱਟ ਲਿਆ ਕੇ ਦਿਖਾਉਣਾ ਚਾਹੀਦਾ ਕਿ ਇਹ ਸਾਡਾ ਪੰਜਾਬ ਆ, ਇਹ ਪੰਜਾਬ ਦੇ ਵਿੱਚ, ਔਰ ਉਹਦਾ ਸੰਬੰਧ ਸਾਡੇ ਨਾਲ ਕਿੰਨਾ ਨੇੜੇ ਦਾ ਜੁੜਦਾ। ਇਹ ਟੈਂਕੀਆਂ ਪਾਣੀ ਦੀਆਂ ਨਾ ਜੋ ਬਣਦੀਆਂ ਜੇ ਸ਼ਾਇਦ ਲੋਕ ਕੈਨੇਡਾ ਦੇ ਵਿੱਚ ਜਾਂ ਬਾਹਰ ਨਾ ਆਉਂਦੇ, ਇਹ ਸਰੱਗੀ ਉੱਥੇ ਜਿਹੜੀ ਆਈ ਆ ਕੁਦਰਤੀ ਤੌਰ 'ਤੇ ਬਾਹਰ ਆਉਣ ਦੇ ਨਾਲ ਹੋਈ, ਔਰ ਇਹਦਾ ਬਹੁਤ ਨੇੜੇ ਦਾ ਸੰਬੰਧ ਕਲਚਰ ਦੇ ਪੱਧਰ ਦੇ ਉੱਤੇ, ਇਹਦਾ ਉੱਥੋਂ ਦਾ ਜਿਹੜਾ ਇਮਾਰਤ ਸਾਜ਼ੀ ਆ ਉਹਦੇ ਪੱਧਰ ਦੇ ਉੱਤੇ, ਲੋਕਾਂ ਦੇ ਰਹਿਣ ਸਹਿਣ ਦੇ ਪੱਧਰ ਦੇ ਉੱਤੇ, ਹਰ ਇੱਕ ਪਾਸਿਓਂ ਇਹਨੂੰ ਦੇਖਣਾ। ਜੋ ਕੁਛ ਉੱਥੇ ਹੋਇਆ, ਟੈਂਕ ਬਣੇ ਨੇ ਇੱਥੇ, ਲੋਕ ਜਿਹੜੇ ਆਰਮੀ ਦੇ ਵਿੱਚ, ਮਿਲਟਰੀ ਦੇ ਵਿੱਚ, ਇੰਡੀਅਨ ਆਰਮੀ ਦੇ ਵਿੱਚ ਕਿੰਨੇ ਪੰਜਾਬੀ ਨੇ, ਉਹਨਾਂ ਨੇ ਆਪਣਾ ਮਰੂਤੀ ਕਾਰਾਂ ਤੁਸੀਂ ਦੇਖ ਸਕਦੇ ਹੋ। ਪਹਿਲੀ ਕਾਰ ਜਿਹੜੀ ਇੰਡੀਆ ਦੇ ਵਿੱਚ ਆਪਣੇ ਆਪ ਬਣੀ ਸੀ, ਉਹਨਾਂ ਨੇ ਪ੍ਰੋਡਿਊਸ ਕੀਤੀ ਸੀ ਔਰ ਕਿੰਨੀ ਪ੍ਰਸਿੱਧ ਹੋਈ ਸੀ। ਇੱਥੋਂ ਦਾ ਕਲਚਰ ਦੇਖ ਸਕਦੇ ਹੋ। ਜਿਹੜੇ ਇਹ ਵੀ ਦੱਸਦੇ ਨੇ ਕਿ ਜਿਹੜਾ ਤਸਵੀਰ ਦੇਖ ਰਹੇ ਹੋ ਜਿਹਦੇ 'ਚ ਰੱਸਾ ਖੱਚੀ ਕਰ ਰਹੇ ਆ, ਇਹਨਾਂ ਦਾ ਸੰਬੰਧ ਵੈਨਕੂਵਰ ਦੇ ਨਾਲ ਆ, ਇੱਥੇ ਹੀ ਰਹਿੰਦੇ ਆ ਔਰ ਪ੍ਰਮੋਟ ਕਰਦੇ ਆ ਕਬੱਡੀ ਨੂੰ। ਨਾ ਤਸਵੀਰਾਂ ਬਹੁਤੀਆਂ ਦੇ ਸੰਬੰਧ ਸਰੀ ਦੇ ਨਾਲ ਆ। ਇੱਥੇ ਭੰਗੜਾ ਪਾ ਰਹੇ ਨੇ, ਫੁੱਟਬਾਲ ਦੇ ਨਾਲ, ਇੰਡੀਆ ਕੱਪ, ਵਰਲਡ ਕੱਪ 2012 ਇੱਥੇ ਲਿਖਿਆ ਆ। ਇਸੇ ਤਰ੍ਹਾਂ ਹੀ ਜਿਹੜੇ ਅੱਗੇ ਤੁਸੀਂ ਦੇਖ ਸਕਦੇ ਹੋ ਕਿੰਨੇ ਫੁੱਟਬਾਲ ਪਏ ਆ। ਸੋ Yeah, well, they are some of the earliest water tanks, and of course, Jalandhar's famous for manufacturing footballs, and also they're made of leather, and they're also famous for their leather work. So, and these are some of the first ones I saw. The first water tank I saw was an Air India airplane, and then I noticed the footballs, and I noticed the bars, the falcons on top of the houses, and that was in 2006. But when I went back in 2018, I noticed there was much more variety in the kinds of sculptures that were there. So it's an artistic practice that has really evolved and developed. ਦੋਸਤੋ ਇਹ ਗੱਲ ਦੱਸਦੇ ਆ ਕਿ ਜਦੋਂ ਸ਼ੁਰੂ ਦੇ ਵਿੱਚ 2006 ਦੇ ਵਿੱਚ ਗਏ ਸੀ, ਉੱਥੇ 3 ਚੀਜ਼ਾਂ ਸਭ ਤੋਂ ਜ਼ਿਆਦਾ ਸੀਗੀਆਂ। ਇੱਕ ਜਹਾਜ਼, ਦੂਜੇ ਫੁੱਟਬਾਲ ਤੇ ਤੀਜੇ ਬਾਜ਼। ਪਰ ਕਹਿੰਦੇ ਜਦੋਂ ਦੁਬਾਰਾ ਗਏ ਆ ਇਹ 8-7 ਸਾਲ ਬਾਅਦ, ਤਾਂ ਉਹਦੇ ਤੋਂ ਬਾਅਦ ਇਹਨਾਂ ਨੇ ਇਹ ਦੇਖਿਆ ਕਿ ਉਹਦੀ ਵੈਰਾਈਟੀ ਬਹੁਤ ਆ ਗਈ ਹੈ। ਵੈਰਾਈਟੀ ਬਹੁਤ ਆਉਣ ਦਾ ਇੱਕ ਮਤਲਬ ਇਹ ਆ ਕਿ ਜਿਹੜਾ ਇਹ ਐਵੋਲੂਸ਼ਨ ਹੋਇਆ, ਜਿਹੜੀ ਇੱਕ ਆਰਟਿਸਟਿਕ ਫਾਰਮ ਉੱਥੇ ਪੈਦਾ ਹੋਈ ਸੀ, ਇਹ ਇਵੋਲਵ ਹੋਈ ਆ। ਇਹਦੇ ਵਿੱਚ ਅੱਗੇ ਵਿਕਾਸ ਹੋਇਆ ਔਰ ਲੋਕਾਂ ਨੇ ਇਹਨੂੰ ਐਕਸੈਪਟ ਕੀਤਾ, ਔਰ ਕਿੰਨੀ ਵੈਰਾਈਟੀ। ਔਰ ਏਅਰ ਇੰਡੀਆ ਦਾ ਐਡਾ ਵੱਡਾ ਜਹਾਜ਼ ਕਿਸੇ ਘਰ ਦੇ ਉੱਤੇ, ਸ਼ਾਇਦ ਕਿਸੇ ਹੋਰ ਬੰਦੇ ਨੂੰ ਤੁਸੀਂ ਦਿਖਾਓ ਜਿਹੜਾ ਪੰਜਾਬੀ ਨਹੀਂ ਆ, ਤਾਂ ਉਹ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਹੈਰਾਨ ਰਹਿ ਜਾਊਗਾ ਵੀ ਇਸ ਕਿਸਮ ਦਾ ਜਿਹੜਾ। ਔਰ ਜਿਹੜਾ ਉੱਥੋਂ ਦਾ ਇਹ ਵੀ ਕਹਿ ਰਹੇ ਆ ਕਿ ਬਿਲਕੁਲ ਫਰੇਜ਼ਰ ਵੈਲੀ ਲੱਗਦਾ ਪੰਜਾਬ ਵੀ, ਇੱਦਾਂ ਲੱਗਦਾ ਜਦੋਂ ਤੁਸੀਂ ਐਬਸਫੋਰਡ ਦੇ ਵਿੱਚ ਹੁੰਦੇ। ਔਰ ਜਹਾਜ਼ ਦੀਆਂ ਵੱਖ-ਵੱਖ ਕਿਸਮਾਂ, ਔਰ ਜਿਹੜੀ ਕਮਾਲ ਦੀ ਗੱਲ ਹੈਗੀ ਆ। ਔਰ ਦੂਜੀ ਗੱਲ ਜਿਹੜੀ ਫੋਟੋਗ੍ਰਾਫਰ ਰਜੇਸ਼ ਬੋਰਾ ਦੀ ਫੋਟੋਗ੍ਰਾਫੀ ਆ, ਉਹਨੂੰ ਤੁਸੀਂ ਮਾਣ ਸਕਦੇ ਹੋ ਕਿ ਸਿਰਫ ਕੱਲਾ ਤੁਹਾਨੂੰ ਉਹ ਵਾਟਰ ਟੈਂਕ ਦੇ ਜਾਂ ਉਹ ਚੀਜ਼ ਹੀ ਨਹੀਂ ਦਿਖ ਰਹੀ, ਤੁਹਾਨੂੰ ਉੱਥੋਂ ਦਾ ਆਲਾ ਦੁਆਲਾ,
ਔਰ ਉਹ ਸਾਰਾ ਕੁਝ ਦਿਖ ਰਿਹਾ। ਉਧਰਲੀਆਂ ਤਸਵੀਰਾਂ ਦੇ ਵਿੱਚ ਜਿੱਥੇ ਜਹਾਜ਼ ਨੇ ਪਿੱਛੇ ਤੁਸੀਂ ਦੇਖੋਗੇ ਇਹ ਫੁੱਟਬਾਲ ਆ, ਉੱਥੇ ਕਾਰ ਜਾ ਰਹੀ ਆ, ਆਲਟੋ ਕਾਰ, ਬਹੁਤ ਮਰੂਤੀ ਜਿਹੜੀ ਉੱਥੋਂ ਦੀ ਕਾਰ ਆ, ਬਿਆਜ 'ਚ ਤੇ ਇੱਕ ਸਕੂਟਰ ਆ। ਮਤਲਬ ਕਹਿਣ ਦਾ ਭਾਵ ਇਹ ਅਚਾਨਕ ਲਈਆਂ ਗਈਆਂ ਚੀਜ਼ਾਂ ਨਹੀਂ ਹੈ ਕਿ ਫੋਟੋ ਦੇ ਵਿੱਚ ਆ ਗਈਆਂ ਜਾਂ ਕੋਈ ਦਰੀ ਜਿਹੜੀ ਆਪਣੇ ਆਪ ਹੀ ਵੈਸੇ ਹੀ ਪਈ ਸੀਗੀ। ਬਹੁਤ ਸੋਚ ਸਮਝ ਕੇ। ਫਿਰ ਇੱਧਰ ਤੁਸੀਂ ਦੇਖੋ ਜਿਹੜੇ ਜਹਾਜ਼ ਨੇ ਔਰ ਛੱਤਾਂ ਦੇ ਉੱਤੇ ਇੱਕ ਹੋਰ ਜਿਹੜੀ ਉੱਥੇ ਏਅਰਟੈਲ ਡਿਜੀਟਲ ਤੇ ਵੀਡੀਓਕਾਨ, ਇਹ ਵੀ ਉੱਥੋਂ ਦੇ ਇੱਕ ਰਹਿਣ ਸਹਿਣ ਦਾ ਪਾਰਟ ਆ, ਕਲਚਰ ਆ, ਜਿੱਥੇ ਜਿਸ ਤਰੀਕੇ ਦੇ ਨਾਲ ਲੋਕ ਰਹਿ ਰਹੇ ਨੇ। ਔਰ ਆ ਇੱਕ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਦੱਸਦਾ ਆ, ਤਾਂ ਕਿ ਬਾਹਰਲੇ ਲੋਕਾਂ ਨੂੰ ਕਿਤੇ ਇਹ ਨਾ ਲੱਗੇ ਵੀ ਇਹ ਸ਼ਾਇਦ ਇੱਕਾ ਦੁੱਕਾ ਹੀ ਆ। ਈਫਲ ਟਾਵਰ, ਟੈਂਕ ਤੇ ਇੱਕ ਪਿੰਡ ਦੇ ਵਿੱਚ ਮਤਲਬ ਕੋਈ ਘਰ ਹੈ ਹੀ ਨਹੀਂ ਜਿਹਦੇ ਉੱਤੇ ਕਲਾ ਦਾ ਜਿਹੜਾ ਇਹ ਰੂਪ ਨਹੀਂ ਮਿਲ ਰਿਹਾ। ਸੋ ਅਸੀਂ ਕਹਿਣਾ ਆਖਰ ਦੇ ਵਿੱਚ ਇਹੀ ਚਾਹੁੰਦੇ ਹਾਂ ਕਿ ਜਿਹੜਾ ਕੋਈ ਵੀ ਇੱਥੇ ਦੇਖ ਰਿਹਾ ਆ, ਸਰੀ ਦੇ ਵਿੱਚ 29 ਮਈ ਤੱਕ ਇਹ ਲੱਗੀ ਆ। ਦੁਆਬੇ ਦੇ ਵਿੱਚ 150 ਪਿੰਡਾਂ ਤੋਂ ਵੱਧ ਦਾ ਦੌਰਾ 6 ਵਾਰੀਆਂ ਦੇ ਵਿੱਚ ਪੂਰੇ ਕੀਤੇ। 4 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹਨਾਂ ਨੇ 7500 ਕਿਲੋਮੀਟਰ ਲੰਬਾ ਸਫ਼ਰ, ਜਿਸ ਪਿੰਡ ਦੇ ਵਿੱਚ ਕੀਥ ਵੈਲਸ ਗਏ ਆ, ਰਾਜੇਸ਼ ਵੋਰਾ ਮੁੰਬਈ ਤੋਂ ਗਏ ਆ। ਔਰ ਜਿਹੜੀ ਸਭ ਤੋਂ ਕਮਾਲ ਦੀ ਗੱਲ ਇਹਨਾਂ ਨੇ ਉੱਥੋਂ ਦੀ ਫੜੀ ਆ ਕਿ ਘਰਾਂ ਦੇ ਉੱਤੇ ਲੱਗੀਆਂ ਇਹ ਕਲਾਕ੍ਰਿਤੀਆਂ, ਵਾਟਰ ਟੈਂਕ ਵੀ ਨੇ, ਕਲਾਕ੍ਰਿਤੀਆਂ ਵੀ ਨੇ। ਪੰਜਾਬੀਆਂ ਦਾ ਪ੍ਰਵਾਸ ਦੇ ਨਾਲ ਸੰਬੰਧ ਕੀ ਆ ਉਹਨੂੰ ਵੀ ਦੱਸਦੀਆਂ ਨੇ। ਇਹ ਵੀ ਦੱਸਦੀਆਂ ਨੇ ਕਿ ਪੰਜਾਬੀ ਜਿਹੜੀ ਗੱਲ ਨੂੰ ਕਰਦੇ ਨੇ ਫਿਰ ਦਿਲੋਂ ਕਰਦੇ ਨੇ, ਅਤੇ ਉਹ ਚੀਜ਼ ਜਿਹੜੀ ਆ ਇੱਕ ਵੱਖਰੀ ਰੂਪ ਦੁਨੀਆ ਦੇ ਵਿੱਚ ਸਾਹਮਣੇ ਆਉਂਦੀ ਹੈ। ਸ਼ਾਇਦ ਹੀ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਇਸ ਤਰ੍ਹਾਂ ਦਾ ਆਰਟ ਫਾਰਮ ਸਾਹਮਣੇ ਆਇਆ ਹੋਵੇ ਜਿਹਦੇ ਵਿੱਚ ਕਿ ਪਾਣੀ ਦੀਆਂ ਟੈਂਕੀਆਂ ਜਿਹੜੀਆਂ, ਔਰ ਇਹਨਾਂ ਦਾ ਕੀਥ ਵੈਲਸ, ਉਹਨਾਂ ਦਾ ਅਸੀਂ ਖਾਸ ਤੌਰ ਦੇ ਉੱਤੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੇ ਇਸ ਚੀਜ਼ ਨੂੰ ਇੱਥੇ ਇਸ ਐਗਜ਼ੀਬਿਸ਼ਨ ਦੇ ਵਿੱਚ ਲਿਆਂਦਾ। Well, I think for people to come here is important, both Punjabis and non-Punjabis. I think it's a beautiful installation. The photographer has made beautiful photographs that provide a lot of information. And even though you're looking at the sculptures, there's a lot of other details in the photographs, such as the decoration on the houses, the landscape in the background, the kinds of activities that go on in the rooftops. And rooftops are a very important component of Punjab houses. And so I just think it's an important experiential thing to have happen for visitors, and they'll learn something. Thank you very much. ਸੋ ਦੋਸਤੋ, ਅਸੀਂ ਖਾਸ ਤੌਰ ਦੇ ਉੱਤੇ ਇਹਨਾਂ ਦਾ ਵੀ ਧੰਨਵਾਦ ਇਸ ਮਾਮਲੇ ਦੇ ਵਿੱਚ ਕਰਦੇ ਹਾਂ। 29 ਮਈ ਤੱਕ ਸਰੀ ਆਰਟ ਗੈਲਰੀ ਦੇ ਵਿੱਚ ਬੀਅਰ ਕ੍ਰੀਕ ਪਾਰਕ ਦੇ ਵਿੱਚ ਇਹ ਐਗਜ਼ੀਬਿਸ਼ਨ ਲੱਗੀ ਆ। ਜ਼ਰੂਰ ਆਓ ਦੋਸਤੋ। ਅੱਜ ਅਸੀਂ ਗੱਲਬਾਤ ਕਰਨੀ ਆ ਕੈਨੇਡਾ ਦੀ ਮਾਰਕੀਟ ਬਾਰੇ। ਇਸ ਵੇਲੇ ਇੰਟਰਸਟ ਰੇਟ ਵਧੇ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਹੋਰ ਵਧਣੇ ਆ। ਅਸੀਂ ਆਏ ਹਾਂ ਖਾਲਸਾ ਕ੍ਰੈਡਿਟ ਯੂਨੀਅਨ ਸਰਦਾਰ ਕੁਲਦੀਪ ਸਿੰਘ ਸਿੱਧੂ ਹੁਣਾਂ ਕੋਲ, ਸੀਨੀਅਰ ਕਮਿਊਨਿਟੀ ਮੈਨੇਜਰ। ਉਹਨਾਂ ਕੋਲੋਂ ਪੁੱਛਦੇ ਹਾਂ ਕਿ ਉਹਨਾਂ ਦੀ ਆਬਜ਼ਰਵੇਸ਼ਨ ਕੀ ਆ, ਇਸ ਵੇਲੇ ਬੈਂਕਿੰਗ ਦੇ ਵਿੱਚ ਹੋ ਕੀ ਰਿਹਾ ਆ, ਮਾਰਕੀਟ ਨੂੰ ਕਿੱਦਾਂ ਦੇਖਿਆ ਜਾ ਰਿਹਾ। ਸਿੱਧੂ ਸਾਹਿਬ, ਕੀ ਤਬਦੀਲੀ ਆ? ਜਿਹੜੇ ਇੰਟਰਸਟ ਰੇਟ ਵਧੇ ਆ ਅਤੇ ਹੋਰ ਵਧਣ ਵਾਲੇ ਆ, ਲੋਕ ਨਵੀਆਂ ਮੌਰਗੇਜਾਂ ਲੈ ਰਹੇ ਆ, ਰੀਫਾਈਨੈਂਸ ਕਰਵਾ ਰਹੇ ਆ, ਇਸ ਵੇਲੇ ਗਤੀਵਿਧੀ ਕੀ ਚੱਲ ਰਹੀ ਜੀ? ਜਦੋਂ ਤੁਸੀਂ ਓਵਰਆਲ ਮਾਰਕੀਟ ਨੂੰ ਦੇਖਦੇ ਹੋ ਤਾਂ ਰਾਈਟ ਨਾਓ ਸਲੋ ਫੇਸ ਦੇ ਵਿੱਚ ਹੈਗੀ ਹੈ ਮਾਰਕੀਟ। ਅਤੇ ਜਿਹੜੀ ਗਤੀਵਿਧੀਆਂ ਜ਼ਿਆਦਾਤਰ ਜਿਹੜੇ ਲੋਕ ਨੇ, ਜ਼ਿਆਦਾਤਰ ਜਿਹੜੀ ਕਮਿਊਨਿਟੀ ਹੈਗੀ ਆ, ਉਹ ਦੇ ਆਰ ਲੁਕਿੰਗ ਫॉर ਰੀਫਾਈਨਾਂਸ। ਅਤੇ ਬਿਕੋਜ਼ ਨਵੀਂ ਜਿਹੜੀ ਸੇਲ ਪਰਚੇਜ ਐਕਟੀਵਿਟੀ ਕਾਫੀ ਸਲੋ ਹੋ ਗਈ ਅੱਗੇ ਨਾਲੋਂ, ਸੋ ਰੀਫਾਈਨਾਂਸ 'ਤੇ ਥੋੜ੍ਹਾ ਜਿਹਾ ਜ਼ਿਆਦਾ ਚੱਲ ਰਿਹਾ ਰਾਈਟ ਨਾਓ ਕੰਮ। ਅਤੇ ਰੀਫਾਈਨੈਂਸ 'ਤੇ ਫਿਰ ਇਸ ਵੇਲੇ ਤਾਂ ਇੰਟਰਸਟ ਰੇਟ ਜ਼ਿਆਦਾ ਆ, ਲੋਕਾਂ ਨੂੰ ਇਹ ਘਾਟਾ ਨਹੀਂ ਪੈਂਦਾ? ਦੇਖੋ ਜੀ, ਫਿਰ ਜਿਨ੍ਹਾਂ ਨੇ, ਆਪਾਂ ਪਹਿਲਾਂ ਜਦੋਂ ਗੱਲ ਕਰਦੇ ਉਹਨਾਂ ਨੇ ਕਈ ਵਾਰੀ ਆਪਦੀ ਚਾਦਰ ਦੇਖ ਕੇ ਪੈਰ ਨਹੀਂ ਪਸਾਇਆ ਹੁੰਦਾ ਨਾ, ਜਾਂ ਫਿਰ ਅਗਲਾ ਕੋਈ ਐਮਰਜੈਂਸੀ ਫੰਡ ਕ੍ਰੀਏਟ ਕਰਕੇ ਰੱਖਣਾ ਚਾਹੁੰਦਾ। ਰੀਫਾਈਨਾਂਸ ਜਿਨ੍ਹਾਂ ਕੋਲ ਇਕੁਇਟੀ ਹੈਗੀ ਆ, ਕੋਈ ਲਾਈਨ ਆਫ ਕ੍ਰੈਡਿਟ ਬਣਾਉਣਾ ਚਾਹੁੰਦਾ ਕਿ ਅਸੀਂ ਉਹ ਚੀਜ਼ ਕਰ ਲਈਏ। ਨੋ ਡਾਊਟ ਰੇਟਸ ਹੁਣ ਜਿਵੇਂ ਵੱਧ ਗਏ ਨੇ ਹੈ ਨਾ, ਲਾਸਟ ਜਿਹੜਾ ਇਨਕਰੀਜ਼ ਸੀ ਉਹ 0.5% ਸੀ। ਹੁਣ 1 ਜੂਨ ਨੂੰ ਫੇਰ ਮੀਟਿੰਗ ਹੈਗੀ ਆ। ਸੋ ਜਿੰਨੇ ਵੀ ਅਰਥ ਸ਼ਾਸਤਰੀ ਡਿਫਰੈਂਟ ਬੈਂਕਸ ਦੇ ਨੇ, ਉਹ ਸਾਰੇ ਸੋਚਦੇ ਪਏ ਨੇ, ਉਹਨਾਂ ਦਾ ਜਿਹੜਾ ਵਿਊ ਹੈ ਉਹ ਇਹੀ ਹੈ ਕਿ 0.5% ਹੋਰ ਵਧੇਗਾ ਰੇਟ। ਰੀਫਾਈਨੈਂਸ ਦਾ ਕੀ ਮਤਲਬ ਆ ਜੀ? ਵੀ ਜਦੋਂ ਬੰਦਾ ਮੰਨ ਲਓ ਕਿਸੇ ਦਾ 2 ਮਿਲੀਅਨ ਦਾ ਘਰ ਆ ਅਤੇ ਉਹ ਉਹਦੇ ਵਿੱਚੋਂ $2-3 ਲੱਖ ਦੀ ਲਾਈਨ ਆਫ ਕ੍ਰੈਡਿਟ ਬਣਾਉਣੀ ਚਾਹੁੰਦਾ, ਉਹਨੂੰ ਦੁਬਾਰਾ ਸਾਰੇ ਘਰ ਦੀ ਮੌਰਗੇਜ ਦੁਬਾਰਾ ਕਰਾਉਣੀ ਪਊਗੀ ਜਾਂ ਉਹਦੀ ਲਾਈਨ ਆਫ ਕ੍ਰੈਡਿਟ ਉੱਦਾਂ ਬਣ ਜਾਂਦੀ ਹੈ? ਓਕੇ, 2 ਸਿਨੈਰੀਓ ਨੇ ਜੀ। ਪਹਿਲਾ ਸਿਨੈਰੀਓ ਹੈ ਕਿ ਸਭ ਤੋਂ ਪਹਿਲਾਂ ਜਦੋਂ ਬੈਂਕਸ ਦੇਖਦੀਆਂ ਨੇ, ਇਹ ਦੇਖਦੀਆਂ ਨੇ ਵੀ ਬੰਦੇ ਦੀ ਇਕੁਇਟੀ ਹੈਗੀ ਆ। ਸਭ ਤੋਂ ਪਹਿਲਾ ਕੰਮ, ਮੰਨ ਲਓ ਇਕੁਇਟੀ ਹੈਗੀ ਹੈ,
ਇਕੁਇਟੀ ਹੈਗੀ ਆ ਤਾਂ ਫਿਰ ਉਸ ਤੋਂ ਬਾਅਦ ਉਹਦੇ 'ਚ ਜੇ ਤਾਂ ਉਹਨੇ ਆਪਣੀ ਮੌਰਗੇਜ ਨੂੰ ਵੀ ਦੁਬਾਰਾ ਰੀਫਾਈਨਾਂਸ ਕਰਨਾ ਦੈਨ ਸਾਰਾ ਪ੍ਰੋਸੈਸ ਨਵਾਂ ਹੋਏਗਾ। ਜੇ ਉਹ ਕਹਿੰਦੇ ਨੇ ਨਹੀਂ ਜੀ ਮੇਰੀ ਮੌਰਗੇਜ ਐਜ਼ ਇਟ ਇਜ਼ ਰਹਿਣ ਦਿਓ, ਜਿੰਨੀ ਮੇਰੀ ਡਿਫਰੈਂਟ ਕੁਆਲੀਫਿਕੇਸ਼ਨ ਹੁੰਦੀ ਆ ਲਾਈਨ ਆਫ ਕ੍ਰੈਡਿਟ ਦੀ ਉਹ ਕਰ ਦਿਓ, ਠੀਕ ਹੈ ਜੀ। ਪਰ ਉਹਨੂੰ ਕੁਆਲੀਫਾਈ ਟੋਟਲ ਅਮਾਊਂਟ 'ਤੇ ਕਰਨਾ ਹਰੇਕ ਇੰਸਟੀਟਿਊਸ਼ਨ ਨੇ, ਜਿੰਨੀ ਉਹਦੀ ਐਗਜ਼ਿਸਟਿੰਗ ਮੌਰਗੇਜ ਆ ਪਲੱਸ ਜਿੰਨੀ ਹੋਰ ਉਹ ਕੁਆਲੀਫਾਈ ਕਰਦਾ ਉਹਦੇ 'ਤੇ ਰੇਟ 'ਤੇ ਕੁਆਲੀਫਾਈ ਕਰਨਾ ਜਿਹੜਾ ਸਟ੍ਰੈਸ ਟੈਸਟ ਆ। ਹੋ ਸਕਦਾ ਅੱਜ ਕੱਲ੍ਹ ਦੇ ਸਿਨੈਰੀਓ ਦੇ ਵਿੱਚ ਬਿਕੋਜ਼ ਰੇਟਸ ਆਰ ਅਪ ਅਕੋਰਡਿੰਗਲੀ ਕੁਆਲੀਫਿਕੇਸ਼ਨ ਰੇਟਸ ਵੀ ਅਪ ਹੋ ਗਏ ਨੇ, ਸੋ ਹੋ ਸਕਦਾ ਨਾ ਕੁਆਲੀਫਾਈ ਕਰੇ, ਪਰ ਇਟ ਡਿਪੈਂਡਸ ਅਪਨ ਦਾ ਸਰਕਮਸਟੈਂਸ। ਸੋ ਤੁਹਾਡਾ ਕਹਿਣ ਦਾ ਮਤਲਬ ਵੀ ਹੁਣ ਰੀਫਾਈਨੈਂਸ ਵਾਲੇ ਜ਼ਿਆਦਾ ਨੇ ਜਿਨ੍ਹਾਂ ਨੇ ਘਰ ਦੇ ਵਿੱਚ ਮਨੀ ਪਈ ਹੈ, ਇਕੁਇਟੀ ਹੈਗੀ ਆ, ਔਰ ਉਹ ਕਿਸੇ ਤਰ੍ਹਾਂ ਉਹਨਾਂ ਨੇ ਯੂਜ਼ ਕਰਨਾ ਪੈਸਾ। ਯੈਸ ਫॉर ਸ਼ੋਰ। ਤੇ ਜੇ ਮਤਲਬ ਜੇ ਹੁਣ ਇਨਕਮ ਓਨੀ ਨਹੀਂ ਹੈ ਕਿਸੇ ਦੀ, ਜਦੋਂ ਉਹਨੇ ਮੌਰਗੇਜ ਲਈ ਸੀਗੀ ਉਸ ਵੇਲੇ ਉਹਨੇ ਕੁਆਲੀਫਾਈ ਕਰ ਲਿਆ, ਹੁਣ ਇਨਕਮ ਨਹੀਂ ਰਹੀ, ਕਿ ਹੁਣ ਫਿਰ ਉਹ ਪੈਸਾ ਕੱਢ ਸਕਦਾ ਉਹ? ਜੇ ਉਹ ਕੁਆਲੀਫਾਈ ਕਰੇਗਾ ਤਾਂ, ਜੇ ਜਦੋਂ ਉਹਨੇ ਮੌਰਗੇਜ ਲਈ ਸੀ ਉਹਦੀ ਐਕਸ ਫਿਗਰ ਅਮਾਊਂਟ ਸੀ ਸਪੋਜ਼ ਇਨਕਮ, ਹੁਣ ਉਦੋਂ ਘਟ ਗਈ ਆ ਤਾਂ ਫਿਰ ਉਹਨੇ ਕੁਆਲੀਫਾਈ ਕਰਨਾ ਨਹੀਂ, ਕਿਉਂਕਿ ਕੁਆਲੀਫਿਕੇਸ਼ਨ ਦੇ ਕਈ ਕ੍ਰਾਈਟੀਰੀਅਨ ਹੁੰਦੇ ਨੇ ਹੈ ਨਾ, ਕਿ ਉਹਦੀ ਕੋਈ ਰੈਂਟਲ ਇਨਕਮ ਵੀ ਹੈਗੀ ਆ, ਕਿ ਉਹ ਰੈਂਟਲ ਇਨਕਮ ਟੈਕਸ ਦੇ ਵਿੱਚ ਸ਼ੋਅ ਕਰਦਾ, T1 ਆਪਦੇ ਜਦੋਂ ਵੀ ਟੈਕਸ ਫਾਈਲ ਕਰਦਾ ਉਹ ਸ਼ੋਅ ਕਰਦਾ, ਤਾਂ ਬੈਂਕਸ ਉਹੀ ਲੈਂਦੀਆਂ ਨੇ, ਠੀਕ ਹੈ ਜੀ। ਪਲੱਸ ਉਹਦੀ ਜੇ ਪਹਿਲਾਂ ਇਨਕਮ ਸੀਗੀ ਅਤੇ ਹੁਣ ਘੱਟ ਗਈ ਆ, ਪਹਿਲੀ ਕੁਆਲੀਫਿਕੇਸ਼ਨ ਸਪੋਜ਼ ਘੱਟ ਅਮਾਊਂਟ ਦੀ ਸੀ ਅਤੇ ਹੁਣ ਉਹਦੀ ਇਨਕਮ ਵੀ ਘੱਟ ਗਈ ਅਤੇ ਵੱਧ ਅਮਾਊਂਟ ਮਿਲਣਾ ਨਹੀਂ ਫਿਰ ਉਹਨੂੰ। ਹੋਰ ਇਸ ਵੇਲੇ ਕੀ ਹੈ ਜੀ, ਮੌਰਗੇਜ ਜਿਹੜੀਆਂ ਨਵੀਆਂ ਲੈ ਰਹੇ ਆ ਲੋਕ? ਹਾਂਜੀ ਆਉਂਦੀਆਂ ਐਪਲੀਕੇਸ਼ਨਸ, ਨਵੀਆਂ ਮੌਰਗੇਜਿਸ ਦੀਆਂ ਵੀ ਆਉਂਦੀਆਂ, ਪਰ ਬਿਕੋਜ਼ ਉਨੀ ਫੇਜ਼ ਦੇ ਨਾਲ ਨਹੀਂ ਜਿੰਨਾ ਪਿੱਛੇ ਸੀਗਾ, ਬਿਕੋਜ਼ ਹੁਣ ਹੈ ਹੀ ਨਹੀਂ ਸੇਲ ਐਕਟੀਵਿਟੀ ਕੁਝ ਜ਼ਿਆਦਾ। ਮਾਰਕੀਟ ਨੂੰ ਤੁਸੀਂ ਕਿੱਦਾਂ ਦੇਖਦੇ ਆ ਵੀ ਇਹ ਐਕਟੀਵਿਟੀ ਕਿੱਧਰਲੇ ਪਾਸੇ ਨੂੰ ਜਾਊਗੀ ਆਉਣ ਵਾਲੇ ਸਮੇਂ 'ਚ, ਜੇ 0.5% ਇੰਟਰਸਟ ਰੇਟ ਜੂਨ 'ਚ ਫਿਰ ਵੱਧ ਜਾਂਦੇ ਆ? ਦੇਖੋ ਸਾਰੀ ਚੀਜ਼ ਨਿਰਭਰ ਕਰਦੀ ਆ ਅਫੋਰਡੇਬਿਲਿਟੀ 'ਤੇ। ਜਦੋਂ ਇੰਟਰਸਟ ਰੇਟ ਵੱਧਦਾ, ਹੁਣ ਜੇ ਸਪੋਜ਼ ਜਿਨ੍ਹਾਂ ਦੀ ਫਿਕਸ ਮੌਰਗੇਜ ਆ ਉਹਨਾਂ ਨੂੰ ਤਾਂ ਕੋਈ ਫਿਲਹਾਲ ਫॉर ਦਾ ਟਰਮ ਜਿੰਨਾ ਤੱਕ ਉਹਨਾਂ ਦੀ ਫਿਕਸ ਮੌਰਗੇਜ ਉਹਨਾਂ ਦੀ ਪੇਮੈਂਟ ਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ ਜੀ। ਬਟ ਜਿਨ੍ਹਾਂ ਦੀ ਵੇਰੀਏਬਲ ਆ, ਚਾਹੇ ਵੇਰੀਏਬਲ ਓਪਨ ਆ ਚਾਹੇ ਵੇਰੀਏਬਲ ਕਲੋਜ਼ਡ ਆ, ਉਹ ਪ੍ਰਾਈਮ ਦੇ ਨਾਲ ਲਿੰਕ ਸੀ, ਕਈਆਂ ਦੀ ਪ੍ਰਾਈਮ ਮਾਈਨਸ, ਕਈਆਂ ਦੀ ਪ੍ਰਾਈਮ ਪਲੱਸ, ਨਹੀਂ। ਸੋ ਉਸ ਹਿਸਾਬ ਦੇ ਨਾਲ ਉਹਦੀ ਕਿਸ਼ਤ ਬਣਾਈ ਗਈ ਸੀ। ਹੁਣ ਜਦੋਂ ਇੱਕ ਕਿਸ਼ਤ ਜਾਂਦੀ ਆ ਤਾਂ ਉਹਦੇ ਵਿੱਚ ਕੁਛ ਪਾਰਟ ਹੈ ਜਿਹੜਾ ਉਹ ਤੁਹਾਡਾ ਇੰਟਰਸਟ ਦਾ ਜਾਂਦਾ, ਕੁਛ ਪਾਰਟ ਤੁਹਾਡਾ ਪ੍ਰਿੰਸੀਪਲ ਨੂੰ ਜਾਂਦਾ, ਮੂਲ ਨੂੰ ਜਾਂਦਾ, ਹੈ ਨਾ। ਪਰ ਰੇਟ ਵੱਧ ਗਏ, ਤੁਹਾਡੀ ਕੈਲਕੂਲੇਸ਼ਨ ਜਾਂ ਤਾਂ ਉਹ 30 ਸਾਲ ਲਈ ਕੀਤੀ ਸੀ ਜਾਂ 25 ਸਾਲ ਲਈ ਤੁਸੀਂ ਰੀਪੇਮੈਂਟ ਕਰਨੀ ਸੀ ਪੂਰੀ, ਠੀਕ ਹੈ ਜੀ। ਉਦੋਂ ਉਸ ਰੇਟ ਦੇ ਮੁਤਾਬਕ ਤੁਹਾਡੀ ਕਿਸ਼ਤ ਬੰਨੀ ਗਈ ਸੀ। ਸਪੋਜ਼ ਤੁਹਾਡੀ ਕਿਸ਼ਤ $100 ਆ, ਉਹ 'ਚੋਂ $60 ਵਿਆਜ ਨੂੰ ਜਾਂਦਾ ਸੀ, $40 ਤੁਹਾਡੇ ਪ੍ਰਿੰਸੀਪਲ ਨੂੰ ਜਾਂਦਾ ਸੀ। ਹੁਣ ਕਿਉਂਕਿ ਵਿਆਜ ਵੱਧ ਗਿਆ ਤਾਂ ਉਹ ਵਿਆਜ ਵੱਧ ਜਾਣ ਲੱਗਾ ਤਾਂ ਪ੍ਰਿੰਸੀਪਲ ਘੱਟ ਜਾਊਗਾ, ਤਾਂ ਤੁਸੀਂ 30 ਸਾਲ 'ਚ ਪੂਰੀ ਪੇ ਨਹੀਂ ਕਰ ਪਾਉਣੀ। ਉਸ ਕਰਕੇ ਬੈਂਕ ਹੁਣ ਤੁਹਾਡੀ ਜਿਹੜੀ ਪੇਮੈਂਟ ਆ ਉਹ ਵੱਧ ਜਾਣੀ ਹੈ ਮੌਰਗੇਜ ਦੀ। ਇਹ ਨਹੀਂ ਕਿ ਪੇਮੈਂਟ ਵਧਣੀ, 100% ਤੁਹਾਡੀ ਪੇਮੈਂਟ ਵਧਣੀ ਹੈ, ਬਿਕਾਜ਼ ਉਹ ਜਿੰਨਾ ਤੁਹਾਡਾ ਪ੍ਰਿੰਸੀਪਲ ਨੂੰ ਜਾਣਾ ਸੀ ਉਹਨਾਂ ਗਿਆ ਨਹੀਂ, ਤਾਂ ਫਿਰ 30 ਸਾਲ 'ਚ ਪੂਰਾ ਪੇ ਨਹੀਂ ਨਾ ਹੋਣਾ, 30 ਜਾਂ 25 ਸਾਲ ਜੋ ਵੀ ਤੁਹਾਡੀ ਡੀਲ ਸੀ ਬੈਂਕ ਦੇ ਨਾਲ। ਸੋ ਹੁਣ ਜਦੋਂ ਪੇਮੈਂਟਸ ਵੱਧ ਜਾਣੀਆਂ ਨੇ ਤਾਂ ਤੁਹਾਡੀ ਪੋਕਟ 'ਚੋਂ ਮਨੀ ਵੱਧ ਗਈ ਨਾ ਉੱਧਰ ਨੂੰ, ਅਤੇ ਉਹ ਕਿਤੇ ਨਾ ਕਿਤੇ ਤੋਂ ਤੁਹਾਨੂੰ ਇਫੈਕਟ ਕਰੂਗੀ ਨਾ। ਜਾਂ ਤਾਂ ਤੁਸੀਂ ਆਪਣੇ ਐਕਸਪੈਂਡੀਚਰ ਨੂੰ ਕੰਟਰੋਲ ਕਰੋਗੇ, ਫਿਰ ਉਸ ਤੋਂ ਬਾਅਦ ਉਹਨੂੰ ਕੰਟਰੋਲ ਕਿਵੇਂ ਕਰੋਗੇ? ਉੱਥੇ ਇਨਫਲੇਸ਼ਨ 6.8 ਹੋ ਗਈ। ਹੁਣ ਗੈਸ ਦੀ ਪ੍ਰਾਈਸ ਜਿਹੜੀ ਪਹਿਲਾਂ 1.15, 1.18, 1.20, 1.25, 1.50 ਤੱਕ ਸੀ, ਉਹ ਹੁਣ 2.20, 30 ਤੱਕ ਚਲੀ ਗਈ ਆ। ਔਰ ਹੁਣ ਜਿਹੜੀ ਨਵੀਂ ਪ੍ਰੋਜੈਕਸ਼ਨ ਹੈਗੀ ਆ, ਉਹ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਇਟ ਮੇ ਹਿਟ $3 ਲੀਟਰ। ਸੋ ਉਹ ਇਨਫਲੇਸ਼ਨ ਵਧਣ ਦੇ ਨਾਲ, ਮਹਿੰਗਾਈ ਵਧਣ ਦੇ ਨਾਲ ਤੁਹਾਡਾ ਪੋਰਸ਼ਨ ਕੁਛ ਜਿਹੜੀ ਤੁਹਾਡੀ ਇਨਕਮ ਦਾ ਉੱਧਰ ਵੀ ਤਾਂ ਚਲਿਆ ਗਿਆ। ਸੋ ਇਟਸ ਅ ਟਾਈਟ ਸਿਚੁਏਸ਼ਨ। ਅਤੇ ਜਿਹੜੀ ਹੁਣ ਗੱਲ ਕਹਿੰਦੇ ਆ ਵੀ ਇਹ ਮਹਿੰਗਾਈ ਨੂੰ ਕੰਟਰੋਲ ਕਰਦੇ ਕਰਦੇ ਇੰਟਰਸਟ ਰੇਟ ਵਧਾਈ ਜਾਣੇ ਆ, ਅਤੇ ਰਿਸੈਸ਼ਨ ਵੱਲ ਨੂੰ ਗੱਲ ਜਾ ਰਹੀ ਆ ਵੀ ਅਮਰੀਕਾ ਦੇ ਵਿੱਚ ਕਹਿੰਦੇ ਰਿਸੈਸ਼ਨ ਆ ਚੁੱਕਾ ਜਾਂ ਆ ਜਾਣਾ, ਇੱਥੇ ਬਾਰੇ ਕੀ ਲੱਗਦਾ ਜੀ? ਹੁਣ ਤੁਸੀਂ ਦੇਖੋ ਵੀ ਅਮਰੀਕਾ ਦੇ ਹੁਣ ਪਿੱਛੇ ਜੇ ਜਿੰਨੇ ਵੀ ਆਪਣੇ ਆਏ ਨੇ ਉਹਨਾਂ ਸਾਰਿਆਂ ਨੇ, ਜਿੰਨੇ ਅਰਥ ਸ਼ਾਸਤਰੀ, ਉਹਨਾਂ ਦੀ ਜਿਹੜੀ ਹੁਣ ਪਿੱਛੇ ਰਿਪੋਰਟ ਪਿਛਲੇ ਵੀਕ ਆਈ ਸੀ, ਉਹਦੇ ਵਿੱਚ ਐਵਰੀਬਡੀ ਹਿੰਟਿੰਗ ਡੈਟ USA is going to be in a recession. That what is the headline, right? ਹੁਣ ਜਦੋਂ ਤੁਸੀਂ ਕੈਨੇਡਾ ਦੀ ਗੱਲ ਕਰਦੇ ਹੋ, ਜਦੋਂ ਤੁਸੀਂ ਬਾਕੀ ਫੈਕਟਰ ਦੇਖਦੇ ਹੋ, GDP ਦੇਖਦੇ ਹੋ, ਤਾਂ ਉਹ ਸਾਰੇ ਗਰੋਥ ਵੱਲ ਨੇ, ਠੀਕ ਹੈ। ਬਟ ਜਦੋਂ ਤੁਸੀਂ ਇਕਨੋਮਿਕ ਸਰਕਲ ਦੀ ਗੱਲ ਕਰਦੇ ਹੋ, ਜੋ ਇਕਨੋਮਿਕ ਥਿਊਰੀ ਕਹਿੰਦੀ ਹੈ, ਜੋ ਸਰਕਲ ਕਹਿੰਦਾ, ਉਹ ਇਹ ਕਹਿੰਦਾ ਕਿ ਇਟ ਵਿਲ ਗੋ ਅਪ। ਜਦੋਂ ਇਨਫਲੇਸ਼ਨ ਅਪ ਜਾਂਦੀ ਆ, ਰੇਟਸ ਅਪ ਜਾਂਦੇ ਨੇ, ਦੈਨ ਇਟਸ ਲੀਡਸ ਟੂ ਰਿਸੈਸ਼ਨ, ਦੈਨ ਅਗੇਨ ਇਟਸ ਅ ਸਰਕਲ, ਇਕਨੋਮਿਕ ਸਰਕਲ, ਰਾਈਟ। ਸੋ ਇਹ ਡਿਪੈਂਡ ਕਰਦਾ ਜੀ। ਪਰ ਫਿਲਹਾਲ ਜਦੋਂ ਤੁਸੀਂ ਬਾਕੀ ਫੈਕਟਰਸ ਦੇਖਦੇ ਹੋ ਇਕੋਨਮੀ ਦੇ,
ਤੇ ਉਹ ਐਡੀ ਲੱਗਦਾ ਨਹੀਂ, ਪਰ ਆਉਣ ਵਾਲੇ ਸਮੇਂ 'ਚ ਸੰਭਾਵਨਾ ਹੈਗੀ ਆ। ਬਹੁਤ ਬਹੁਤ ਮਿਹਰਬਾਨੀ ਜੀ, ਥੈਂਕ ਯੂ। ਦੋਸਤੋ, ਸਿੱਧੂ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਗੱਲਬਾਤ ਉਹਨਾਂ ਨੇ ਸਪਸ਼ਟ ਕੀਤੀ ਹੈ ਕਿ ਇਸ ਵੇਲੇ ਕਿਸ ਤਰ੍ਹਾਂ ਦੀ ਐਕਟੀਵਿਟੀ ਬੈਂਕਿੰਗ ਸੈਕਟਰ ਦੇ ਵਿੱਚ ਹੋ ਰਹੀ ਆ। ਕੈਮਰਾਮੈਨ ਅਮਿਤ ਪਨੇਸਰ ਨਾਲ, ਜਿਸ ਕਾਰਨ ਚੈਨਲ ਪੰਜਾਬੀ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।